वाहिगुरु जी का खालसा वाहिगुरु जी फतेह जी भाई फतेह मेरा नाम डॉक्टर कृपाल सिंह साडे प्रोग्राम दा नाम है टिप्स फॉर गुड लाइफ सुखेरे जीवन दे राज एंड वी आर थैंकफुल टू वॉइस ऑफ मानवता टीवी एंड मेघराज सिंह फॉर दिस अपॉर्चुनिटी फॉर अस टू डिस्कस व्हाट आर द लेसन वी कैन लर्न फ्रॉम द फॉल ऑफ द सिख एम्पायर And welcome to all our participants and our audience. Again, Vaheguru Ji Ka Khalsa, Vaheguru Ji Fateh. Salaam, Namaste, jo bhi tuhada puchho kudove pravan karna. Again, please remember the views expressed during this program are strictly individual. This is not the official policy of All Voice of Mananta. Those people who have not yet subscribed to the program, please do it. And any questions you may have or suggestions you may have or any kind of help financial or otherwise you can render for the success of the program that will be most appreciated. Having said that, during our previous sessions we have covered how the missiles were formed and how missiles ended up in eventually were united under Ranjit Singh, Maharaj Ranjit Singh, and then he formed the Sikh Kingdom. And that Sikh kingdom lasted for about 40 years. And the last, after Maharaja's demise, it fell into wrong hands and it was really finished in 10 years with a lot of chaos. I think this suddenly, this is an important time to learn for us what were the reasons for this fall. And what lessons we can learn to take care of our current situation, which is also not much different in all season chaos. Maharaj da hukam hai ke babaniya kahaniya put krain. So based on our history and the lessons learned from there, we can make it move forward by staying in Chadhi Kala. And we can carry on the Guru Sahib's mission that Nanak Naam Chardi Kala Tere Pane Swadha Pala. That's only possible if we try to keep ourselves connected with the Gurbani and the Sikh history and develop a fair assessment of our successes and failures and then move forward with a better solution. Having said that, I will invite at this stage Dr. Vasu, for the first 5-7 minutes, you take the stage and share with us kyon sada jada Ranjit Singh the kingdom, why did it fall? Kalya ji, bhai, Maharaj Ranjit Singh bahut yog parbandhak vi san, te yog ladaku jarnail vi san. और उन्होंने शेरे पंजाब भी किया जाता है क्योंकि उन्होंने जो गद्दी दे बैठे ने तो सारा पंजाब जड़ा है जड़ा इलाका है खिंडिया पुंडिया सी और अहमद शाह अब्दाली दे हवले होंदे सन ते मुगल रियासतां जड़ियां ने वो भी आज़ाद हो गई सन ते महाराज रणजीत सिंह ने अपना जड़ा सारा समा है उहदे चो घट्टो घट्ट 15-20 साल तो उन्हें पंजाब नू संगठित करने लाता मुल्तान जितया कांगड़ा जितया जिड़े इलाके जिते फिर नेपाल वाले नेपाली जड़े ने अंग्रेज जड़े ने वो भी लालची सन पंजाब नज़र रखते सन तो सिख मिसल जड़िया ने वो भी हिरसी सन लालची सन तो इस तरह ये संगठित करने ही उन्होंने 15-20 साल लग गए सन तो फिर उन्हें जदों राज उसके बाद 15-20 साल आखिरी जड़े ने उदे उन्हें राज संगठित किया एडमिनिस्ट्रेशन की फौज की एडमिनिस्ट्रेशन की जो भी लगान सिस्टम है आर्थिक सिस्टम है तो उन्हें बहाल किया पर उदे जान तो बाद जल्दी जड़ा सिख राज है वो चला जाता है क्योंकि उदे विच सरदारां दी जड़ी आपसी फुट है जिन्हें उन तखत खड़ग सिंह उन्हें नामजद किया पर महाराजे भरोसा कौन सी भी खड़ग सिंह ने कामयाब होना है वह 37 साल का सी तो हथ ध्यान सिंह फड़ा गए ध्यान सिंह फड़ाया अंत समय भाई ध्यान सिंह तू ए ख्याल रखना
तो इस तरह कोई योग जेड़ा वारस है वो पैदा ना हो सकया, और जेड़ी फौज है उदी बुरशा गर्दी बहुत ज्यादा सी। जेड़ा भी कोई गद्दी ते बहिंदा सी वो फौज नू ऐलान करदा सी मैं रुपया वधाता महीने का, मैं आठां ने वधाते। उन्हां दिनां च ही काफ़ी कीमत हुंदी सी ते फौज फिर उहदे वल हो जांदी सी। फौज की बुरशा गर्दी इन्नी सी कि जिन्हें जिन्हें सरदार बनते सन जिहड़ा फौज नू अपने मगर ला लैंदा सी। इस तरह जिहड़े डोगरे ने वो ब्राह्मण और राजपूत पुराने सन ब्राह्मण, हुण जिहड़े डोगरिआं नू सारी ध्यान सिंह डोगरा एक सीगा, हीरा सिंह भी सी, ध्यान सिंह दा पुत्र हीरा सिंह ते गुलाब सिंह, ये तीन सन ध्यान सिंह गुलाब सिंह हीरा सिंह, ये तिकड़ी जिहड़ी ए सी ये डोगरिआं चों सी। ते इन्हां दी जिहड़ी प्रतिभा है, इन्हां दी जिहड़ी परसनैलिटीआं ने वो लालची किस्म दीआं सन। हुण ब्राह्मण दीआं ब्राह्मणां दा ज़्यादा इन्हां दा ये खानदान विचों सन, तो इन्हां नूं कोई इहदे नाल नहीं सी कि जिहड़ा आपणे तों पार भी देखणा है। ये तां निजी गरज़ां दे मारे होए ये सन। और इस तरह जिहड़ा सिख राज दा कंसैप्ट तां कायम रह सकदा सी जे राज प्रति सोचिया जाए, संगठित राज जिहड़ा है जिवें अमर रणजीत सिंह बनाया सी उहदे प्रति सोचिया जाए। पर वो अपने अपने थां ते इलाके सामण लग पए। जिदा गुलाब सिंह सी उहने 75 लख दा अपना खरीद लिया कश्मीर अंग्रेज़ां दे कोलों कुछ संधी जी करके। इस तरह महाराजा रणजीत सिंह दा सुपनियां दा राज जिहड़ा है वो जल्दी ही जड़ियां, फिर अंग्रेज़ां ने पहले तो अंग्रेज़ साजिशां करदे रहे, कुछ इना मनांदे रहे, फिर जंगां अंग्रेज़ां ने डायरेक्ट जंगां शुरू कर दियां, और जड़ियां के चार जंगां ज़्यादा होईयां हन। और जेड़े जंगां समय वड्डी गल ये है कि जेड़े तेजा सिंह वगैरह सन नक्शा भेज दिंदे सन, सबरावां दी लड़ाई दा नक्शा जेड़ा है वो पहले ही पहुंच गया सी उन्हां नूं किथे। इस तरह करके सिख सरदारां दी जिहड़ी लालच है, पर सिख फौजां जिहड़ियां ने वो फिर भी जुड़ के लड़ियां, भावें के उन्हां दे सरदार जिहड़े ने उन्हां नूं सरों भेजदे रहे बरूद दी थां तेजा सिंह वर्गे। ते डॉक्टर वासु, आई एम गोइंग टू आस्क यू टू स्टॉप हियर प्लीज, बट आई कम बैक टू यू। लेट मी आस्क ज्ञानी सुचा सिंह होनी, उन्हां दे की विचार ने सब तो पहला सानू इस चीज दे वाल भी ध्यान देना चाहिए कि कोई भी जिस वेले लीडर है ना जी, जे असी शुरू तो देखते हैं अपने गुरु गोबिंद सिंह जी तो बाद जिहड़े सैकंड जिहड़े सिख कौम दे लीडर आउंदे है वो हन बाबा बंदा सिंह जी बहादुर। ठीक है जी, हुण बाबा सिंह बंदा सिंह बंदा सिंह बहादुर जी नूं लीडर बनाउणे वाले कौन है? गुरु गोबिंद सिंह जी। दैट मीनस के गुरु गोबिंद सिंह जी ने जिहड़ी परंपरा गुरु नानक पातशाह तो चली आउंदी सी, जिहड़ी गुरुशिप वाली परंपरा सी के अपने ज्यूंदे हुंदिआं ही दूसरे बंदे नूं कायम करके पहचान करके इहदे काबिल बना के ਉਹਨੂੰ ਬਾਗਡੋਰ ਜਿਉਂਦਿਆਂ ਸੰਭਾਲ ਕੇ ਜਾਣਾ, ਉਹ ਗੁਰੂਸ਼ਿਪ ਵਾਲੀ ਸੀ। ਉਹ ਉਹਨਾਂ ਨੇ ਪੰਜ ਪਿਆਰਿਆਂ ਨੂੰ ਦੇ ਦਿੱਤੀ, ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੁਕਤ ਸਿੰਘ, ਸਾਹਿਬ ਸਿੰਘ ਜੀ। ਠੀਕ ਹੈ ਜੀ, ਉਹ ਉਹਨਾਂ ਨੂੰ ਦਿੱਤੀ, ਉਹਨਾਂ ਨੂੰ ਪਹਿਚਾਣਿਆ ਉਹਨਾਂ ਨੇ। ਉਸ ਤੋਂ ਬਾਅਦ ਜਿਹੜੀ ਰਾਜ ਭਾਗ ਵਾਲੀ ਸੀ, ਜਿਹਨੇ ਪੋਲੀਟੀਕਲ ਸਿਸਟਮ ਨੂੰ ਸਾਂਭਣਾ ਸੀ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਤਿਆਰ ਕੀਤਾ। ਬੰਦਾ ਸਿੰਘ ਬਹਾਦਰ ਨੂੰ ਮਾਧੋ ਬਰਾਗੀ ਤੋਂ ਬੰਦਾ ਬਣਾਇਆ ਤੇ ਉਹਨੂੰ ਤਿਆਰ ਕਰਕੇ ਪੰਜਾਬ ਵੱਲ ਤੋਰਿਆ ਸੀ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਸਾਡੇ ਕੋਲ ਇਹਨਾਂ ਲੀਡਰਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਇਹ ਕਾਬਲੀਅਤ ਹੁਣ ਤੱਕ ਦੇ ਸਮੇਂ ਤੱਕ ਨਹੀਂ ਤੁਹਾਨੂੰ ਦਿਸੇਗੀ ਕਿ ਜਿਹੜਾ ਆਪਣੇ ਹੁੰਦਿਆਂ ਜਿਉਂਦੇ ਜੀ ਹੀ ਆਪਣਾ ਨੈਕਸਟ ਜਿਹੜਾ ਹਾਇਰ ਚੁਣ ਕੇ ਜਾਣ, ਦੱਸ ਕੇ ਜਾਣ ਕੌਮ ਨੂੰ ਕਿ ਅਗਾਂਹ ਤੁਸੀਂ ਇਸ ਬੰਦੇ ਦੇ ਕਮਾਂਡ ਦੇ ਹੇਠ ਰਹਿਣਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਿੱਤਾ ਸੀ। ਉਹ ਨਹੀਂ ਹੋ ਸਕਿਆ। ਹੁਣ ਉਹੀ ਗਲਤੀ ਜਿਹੜੀ ਹੈ ਜਿਸ ਵੇਲੇ 12 ਮਿਸਲਾਂ ਬਣ ਗਈਆਂ, ਅੱਡ ਅੱਡ ਹੋ ਗਈਆਂ, ਠੀਕ ਹੈ, ਆਪਸ ਦੇ ਵਿੱਚ ਲੜੀ ਜਾਂਦੇ ਆ, ਉਹਨਾਂ ਨੂੰ ਇਕੱਠਿਆਂ ਕਰਨਾ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਹੈ। ਲੇਕਿਨ
महाराजा रणजीत सिंह दे 40 साल दे सराज दे काल दे विच उन्हें एक बारी भी ये चीज नहीं सोची कि मेरे तो बाद जिहड़ा राज होना उहदा राज दा वारस कौन होएगा ते उहदी तैयारी किने करनी है, उहदी तैयारी किस तरह करनी है। इसे करके ही जिस वेले ध्यान जिहड़ा खड़ग सिंह नूं राज देण दी गल माड़ी जे चली सी महाराजे हुंदियां दी, उसे वेले सिख सरदारां दे विच इह वी चर्चा चल पई सी कि यह राज महाराजा रणजीत सिंह दा, कि यह राज खालसे दा राज है, ते इह ते राज खालसे दा, खालसे ने सारे इकट्ठे होके इहनूं राज दित्ता सी, ते इह खालसे नूं हक होना चाहीदा अपना गां आयर चुनण दा, राजा चुनण दा, ना कि महाराजे दी कुल दे विचों कोई जरूरी है। उह बेशर्ते कि जेकर चंगा उहदे विचों निकले ते उह वी चुन सकदे सीगे सिख सरदार, लेकिन महाराजे ने जिहड़ी प्रैपरेशन दे विच पूरी तरह कुताही वरती है, मतलब ओहदे विच 100 दे विचों 80 खूबियां होण दे बावजूद भी जिहड़ियां ओहदे थोड़ियां खूबियां होणगियां अन, जिहड़ियां नहीं खूबियां ते गलतियां ना, उहनां दे कारण असल दे विच इह जिहड़ा सिख राज गिआ, ते जिहड़ा यकीन जिहड़ा कीता गिआ अपणियां कमजोरियां नूं छुपाउण दे वास्ते सिख सरदारां नूं दूर दूर किलिआं दे उपर कायम कर दित्ता, ते तुसीं उत्थे जा के लड़ी जाओ। इह वी रीजन होया कि उहनां ने एंड ते सोचिआ होणा कि सानूं ते सिर्फ लड़न वास्ते वरत्या गिआ, राज प्रबंध दे विच सानूं कित्थे लिया गिआ। ਤੇ ਉਹਨੂੰ ਦੇਖੋ ਕਿ ਉਹਦਾ ਜਿਹੜਾ ਵਿਦੇਸ਼ ਮੰਤਰੀ ਮਹਾਰਾਜਾ ਰਣਜੀਤ ਸਿੰਘ ਦਾ, ਉਹ ਸੀ ਫਕੀਰ ਅਜੀਜ਼ੁਦੀਨ, ਬੜਾ ਕਾਬਿਲ ਬੰਦਾ ਸੀ ਲੇਕਿਨ ਸਿੱਖ ਨਹੀਂ ਹੈ। ਉਸ ਤੋਂ ਬਾਅਦ ਉਹਦਾ ਜਿਹੜਾ ਆ ਦੀਵਾਨ ਸਾਵਨਮਲ ਕਰਕੇ, ਉਹ ਵਿੱਤ ਮੰਤਰੀ, ਉਹ ਵੀ ਸਿੱਖ ਨਹੀਂ ਹੈਗਾ। ਜੇ ਉਹਨੂੰ ਦੇਖੋ ਜਿਹੜੀ ਮੇਨ ਜਿਹੜੀਆਂ ਉਹਦੀਆਂ ਪੋਸਟਾਂ ਦੇਖੋ, ਵਿੱਤ ਮੰਤਰੀ ਠੀਕ ਹੈ ਜੀ, ਉਹ ਹੈਗਾ ਦੀਵਾਨ ਸਾਵਨਮਲ। ਉਸ ਤੋਂ ਬਾਅਦ ਮਾਲ ਮੰਤਰੀ ਦੇਖੋ, ਉਹ ਵੀ ਸਿੱਖ ਨਹੀਂ, ਉਹ ਹੈਗਾ ਦੀਵਾਨ ਮੋਹਕਮ ਚੰਦ ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇੱਕ ਹੋਰ ਇੰਪੋਰਟੈਂਟ ਪੋਜੀਸ਼ਨ ਜਿਹੜੀ ਰਹਿੰਦੀ ਹੈ ਉਹ ਹੈਗੀ ਹੈ ਗ੍ਰਹਿ ਮੰਤਰੀ ਜਾਂ ਹੋਮ ਮਿਨਿਸਟਰ ਦੀ, ਉਹ ਕਿਹਦੇ ਕੋਲੇ ਆ? ਉਹ ਰਾਜਾ ਧਿਆਨ ਸਿੰਘ ਦੇ ਕੋਲੇ ਆ, ਔਰ ਉਹ ਡੋਗਰਾ ਹੈ, ਯੂ ਨੋ। ਸੋ ਹੁਣ ਇਹ ਦੇਖੋ ਕਿ ਜਿਹੜੀਆਂ ਇੰਪੋਰਟੈਂਟ ਪੋਜੀਸ਼ਨ ਹੈਗੀਆਂ, ਐਡਮਿਨਿਸਟ੍ਰੇਟਿਵ ਪੋਜੀਸ਼ਨ ਹੈਗੀਆਂ, ਉਹ ਤੇ ਸਿੱਖਾਂ ਦੇ ਹੱਥ ਦੇ ਵਿੱਚ ਉਹਨੇ ਕੋਈ ਵੀ ਨਹੀਂ ਦਿੱਤੀ ਸੀ ਠੀਕ ਹੈ ਜੀ। ਸਰਦਾਰ ਜਰਨੈਲ ਬਣਾਏ ਹੋਏ ਆ ਠੀਕ ਹੈ, ਲੜਨ ਵਾਸਤੇ ਤਿਆਰ ਕੀਤੇ ਹੋਏ, ਲੜੀ ਜਾਂਦੇ ਵਿਚਾਰੇ ਹਰੀ ਸਿੰਘ ਲੜੂਆ ਵਰਗੇ, ਲੜ ਲੜ ਮਰ ਗਏ, ਲੇਕਿਨ ਜਿਹੜੀ ਇੰਪੋਰਟੈਂਟ ਪੋਜੀਸ਼ਨਾਂ ਇਹਨਾਂ ਦੇ ਹੱਥ ਦਿੱਤੀਆਂ ਹੋਈਆਂ ਸੀ, ਤਾਂ ਕਿ ਜਿਸ ਵੇਲੇ ਰਾਜ ਪ੍ਰਬੰਧ ਨੂੰ ਅਗਾਂਹ ਚਲਾਉਣ ਦੀ ਗੱਲ ਆਉਣੀ ਹੈ, ਉਸ ਵੇਲੇ ਕਿਸੇ ਨੇ ਜਰਨੈਲ ਤੋਂ ਥੋੜੀ ਪੁੱਛਣਾ ਹੁੰਦਾ, ਉਸ ਵੇਲੇ ਤੇ ਉਹਨਾਂ ਨੇ ਜਿਹੜੇ ਪੋਜੀਸ਼ਨਾਂ ਦੇ ਉੱਪਰ ਬੈਠੇ ਸੀ ਉਹਨਾਂ ਨੂੰ ਪੁੱਛਣਾ ਸੀ। ਹੁਣ ਅਜੀਜ਼ੁਦੀਨ ਜਾਂ ਦੀਵਾਨ ਮਲ ਏਰਾ ਵਗੈਰਾ ਇਹਨਾਂ ਲੋਕਾਂ ਨੂੰ ਉਹਨਾਂ ਨੇ ਦੂਰ ਕਰ ਦਿੱਤਾ, ਤੇ ਇਹ ਜਿਹੜੇ ਹੈਗੇ ਧਿਆਨ ਸਿੰਘ, ਇਹ ਡੋਗਰੇ, ਇਹਨਾਂ ਨੇ ਆਪਣੇ ਨਾਲ ਜਿਹੜੇ ਬੰਦੇ ਸਿੱਖਾਂ ਦੇ ਵਿੱਚੋਂ ਲਾਏ ਹੋਏ ਸੀ, ਗੁਲਾਬ ਸਿੰਘ ਤੇ ਇਹਨਾਂ ਦਾ ਭਰਾ ਸੀਗਾ, ਉਹ ਤੋਂ ਬਾਅਦ ਮਿਸਰ ਲਾਲ ਸਿੰਘ, ਤੀਜਾ ਸਿੰਘ ਪੂਰਬੀਆ, ਤੇ ਇਹ ਲੋਕ ਜਿਹੜੇ ਆਪਣੇ ਨਾਲ ਗੰਢੇ ਹੋਏ ਸੀ ਵਿੱਚੋਂ ਇਹਨਾਂ ਨੇ ਠੀਕ ਹੈ ਜੀ। ਤੇ ਉਹਨਾਂ ਦੇ ਰਾਹੀਂ ਫਿਰ ਜਿਹੜਾ ਇਕੱਲੇ ਇਕੱਲੇ ਮਹਾਰਾਜੇ ਦੇ ਪੁੱਤਰ ਦਾ ਜਿਹੜਾ ਦੇਹਾਂਤ ਕਰਾਇਆ ਜਾਂਦਾ, ਕਤਲ ਕਰਵਾਇਆ ਜਾਂਦਾ, ਉਹ ਵੀ ਇੱਕ ਕਮਾਲ ਦੀ ਗੱਲ ਹੈ, ਉਹ ਮਤਲਬ ਕਿ ਉਹਦੇ ਤੇ ਥੋੜੀ ਜਿਹੀ ਹੋਰ ਗੱਲ ਹੋਣ ਦੀ ਜ਼ਰੂਰਤ ਹੈਗੀ ਹੈ। ਸੋ ਇਹ ਮੇਰੇ ਤੇ ਖਿਆਲ ਦੇ ਵਿੱਚ ਮਹਾਰਾਜੇ ਦੀਆਂ ਜਿਹੜੀਆਂ ਗਲਤੀਆਂ, ਅਸੀਂ ਮਤਲਬ ਇਹ ਨਹੀਂ ਕਹਿੰਦੇ ਕਿ ਮਹਾਰਾਜਾ ਰੱਬ ਹੋਣਾ ਚਾਹੀਦਾ, ਲੇਕਿਨ ਦੂਜੇ ਪਾਸੇ ਇਹ ਵੀ ਹੈ ਕਿ ਜੇਕਰ ਮਹਾਰਾਜਾ ਅਸੀਂ ਉਹਨੂੰ ਇਉਂ ਹੀ ਦੇਖਣਾ ਕਿ ਹਾਂ ਜੀ ਉਹ ਰਾਣੀਆਂ ਰੱਖ ਲਵੇ, ਜਿਹੋ ਜਿਹੀਆਂ ਮਰਜ਼ੀ ਉਹ ਗੱਲਾਂ ਕਰੀ ਜਾਵੇ ਠੀਕ ਹੈ ਜੀ, ਕੁਕਰਮ ਕਰੀ ਜਾਵੇ, ਸਾਰੇ ਤੇ ਪ੍ਰਵਾਨ ਹੈ ਕਿਉਂਕਿ ਉਹ ਮਹਾਰਾਜਾ ਹੈ, ਦੈਨ ਵੀ ਸ਼ੁਡ ਐਕਸੈਪਟ ਕੈਪਟਨ ਅਮਰਿੰਦਰ ਸਿੰਘ ਆਲਸੋ ਗੁੱਡ, ਵੀ ਸ਼ੁਡ ਸੇ ਕਿ ਬਾਦਲ ਵੀ ਬਹੁਤ ਚੰਗਾ ਬੰਦਾ ਸੀ, ਫਿਰ ਸਾਰੇ ਦੇ ਸਾਰੇ ਚੰਗੇ ਹੈ ਠੀਕ ਹੈ ਜੀ। ਇਸੇ ਤਰ੍ਹਾਂ ਗਿਆਨੀ ਜੈਲ ਸਿੰਘ ਵੀ ਬਹੁਤ ਚੰਗਾ ਸੀ, ਫਿਰ ਇਹੋ ਹੀ ਜਿਹੜੀਆਂ ਗਲਤੀਆਂ ਇਹਨਾਂ ਦੇ ਵਿੱਚ ਸੀ, ਉਹਨਾਂ ਨੇ ਹੀ ਸਿੱਖ ਧਰਮ ਦਾ ਹੁਣ ਪਤਨ ਕੀਤਾ, ਸਿੱਖ ਧਰਮ ਦਾ ਠੀਕ ਹੈ ਜੀ, ਸਿੱਖ ਰਾਜ ਦਾ ਪਤਨ ਜਿਹੜਾ ਮਹਾਰਾਜੇ ਰਣਜੀਤ ਸਿੰਘ ਦੀ ਆਪਣੀ ਗਲਤੀਆਂ ਦੇ ਨਾਲ ਹੋਇਆ, ਇਹ ਮੇਰਾ ਤੇ ਯਕੀਨ ਹੈ ਜੀ। ਥੈਂਕ ਯੂ ਜੀ, ਥੈਂਕ ਯੂ ਫਾਰ ਸ਼ੇਅਰਿੰਗ ਦਿਸ, ਗੁੱਡ ਟੂ ਹੈਵ ਯੂਰ ਵਿਊਜ਼। ਭਾਈ ਮਨਦੀਪ ਸਿੰਘ ਜੀ, ਤੁਸੀਂ ਆਪਣੇ ਵਿਚਾਰ ਸ਼ੇਅਰ ਕਰੋ, ਕਿਸ ਤਰ੍ਹਾਂ ਕਿਉਂ ਚੱਲ ਗਿਆ ਰਾਜ ਚਲੇ ਗਿਆ? ਸਾਰੇ ਪਹਿਲਾਂ ਗੁਰਮੁਖ ਜਿਨ੍ਹਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਵਾਸੂ ਤੇ ਗਿਆਨੀ ਸੁੱਚਾ ਸਿੰਘ ਜੀ ਨੇ ਜੋ ਵਿਚਾਰ ਦਿੱਤੇ ਹੈਗੇ ਆ ਉਹਨਾਂ ਨਾਲ ਕਾਫੀ ਹੱਦ ਤੱਕ ਸਹਿਮਤ ਹਾਂ, ਕਿਉਂਕਿ ਜੋ ਵੀ ਇਹ ਜਿਹੜੇ ਵਿਚਾਰ ਜਿਹੜੇ ਹੈਗੇ ਆ ਇਹ ਮੂਲ ਕਾਰਨ ਆਪਾਂ ਕਹਿ ਸਕਦੇ, ਮਗਰ ਜੇ ਅਸੀਂ ਮਹਾਰਾਜ ਦੇ 40 ਸਾਲ ਦੇ ਰਾਜ ਨੂੰ ਅਸੀਂ ਜੇ ਦੋ ਹਿੱਸਿਆਂ 'ਚ ਵੰਡ ਕੇ ਦੇਖੀਏ, ਜਦੋਂ ਤੱਕ 1809 ਦੀ ਟ੍ਰੀਟੀ ਹੁੰਦੀ ਹੈ ਅੰਗਰੇਜ਼ਾਂ ਦੇ ਨਾਲ, ਉਹ ਤੋਂ ਜੇ ਪਹਿਲਾਂ ਦਾ ਅਸੀਂ ਰਾਜ 10 ਸਾਲ ਦਾ ਲਈਏ, ਤੇ ਉਹ ਤੋਂ ਅੱਗੇ ਜਾ ਕੇ ਜਿੰਨੀਆਂ ਜਿੱਤਾਂ ਹੁੰਦੀਆਂ, ਰਾਜ ਜਿਹੜਾ ਹੈਗਾ ਇਸਟੈਬਲਿਸ਼ ਕਰਨ ਦੇ ਵਿੱਚ ਤੇ ਰਾਜ ਚਲਾਉਣ ਦੇ ਵਿੱਚ, ਜਿੱਦਾਂ ਜਿੱਦਾਂ ਰਾਜ ਵੱਧਦਾ ਗਿਆ ਮਹਾਰਾਜ ਦੇ ਹੱਥੋਂ, ਜਦੋਂ ਅਸੀਂ ਲਾਸਟ ਜਿਹੜੇ ਉਹਦੇ 5-7 ਸਾਲ ਦੇਖਦੇ ਹਾਂ, ਉਹ 'ਚ ਮਹਾਰਾਜਾ ਰਣਜੀਤ ਸਿੰਘ ਜਿਹੜਾ ਹੈਗਾ ਆ ਉਹ ਪੋਲੀਟੀਕਲੀ ਜਾਂ ਨੀਤੀ ਦੇ ਵਿੱਚ ਉਹ ਆਪਣੇ ਹੁੰਦੇ ਹੋਏ ਵੀ ਜਿਹੜਾ ਹੈ ਉਹਦੇ ਹੱਥੋਂ ਗ੍ਰਿਪ ਜਿਹੜਾ ਹੈਗਾ ਲੂਜ਼ ਹੋਣਾ ਸ਼ੁਰੂ ਹੋ ਗਿਆ ਸੀ।
ਜਿਹੜਾ ਇਤਿਹਾਸ ਜਦੋਂ ਹਰੀ ਸਿੰਘ ਨਲੂਏ ਦੀ ਗੱਲ ਹੁੰਦੀ ਹੈ ਜਾਂ ਅਕਾਲੀ ਫੂਲਾ ਸਿੰਘ ਦੀ ਜਦੋਂ ਗੱਲ ਆਉਂਦੀ ਹੈਗੀ ਹੈ, ਜਦੋਂ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ ਸਮਾਂ ਪੈ ਕੇ, ਤੇ ਉਹ ਤੋਂ ਬਾਅਦ ਜਿੰਨੇ ਸਿੱਖ ਨੀਤੀ ਤੋਂ ਸਿੱਖ ਜਰਨੈਲਾਂ ਤੋਂ ਮਹਾਰਾਜਾ ਦੂਰ ਹੁੰਦਾ ਗਿਆ ਤੇ ਦੂਸਰੇ ਜਿੱਦਾਂ ਜਿੱਦਾਂ ਫਸਦਾ ਗਿਆ, ਉਦੋਂ ਦਾ ਮਹਾਰਾਜ ਦੀਆਂ ਮਹਾਰਾਜ ਦੀਆਂ ਨੀਤੀਆਂ ਰਣਜੀਤ ਸਿੰਘ ਦੀਆਂ ਨੀਤੀਆਂ 'ਚ ਤੇ ਉਹਦੀਆਂ ਪੋਲਿਸੀਆਂ ਜਿਹੜੀਆਂ ਹੈਗੀਆਂ ਉਹਨੂੰ ਢਾਲ ਲਾਉਣ ਵਾਲੀਆਂ ਬਣਦੀਆਂ ਗਈਆਂ ਜਿੱਦਾਂ ਜਿੱਦਾਂ, ਕਿਉਂਕਿ ਰਾਜ ਜਿਹੜਾ ਸਿਰਫ ਮੈਨ ਪਾਵਰ ਦੇ ਨਾਲ ਹਾਸਿਲ ਨਹੀਂ ਸੀ ਕੀਤਾ, ਮਹਾਰਾਜ ਰਣਜੀਤ ਸਿੰਘ ਨੇ ਆਪਣਾ ਜਿਹੜਾ ਰਾਜ ਹੈ ਸਿਰਫ ਜਿਹੜਾ ਹੈਗਾ ਜੰਗਾਂ ਦੇ ਨਾਲ ਨਹੀਂ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਪੋਲਿਸੀਆਂ ਕਿਤੇ ਫੈਮਿਲੀ ਰਿਲੇਸ਼ਨ ਬਣਾ ਕੇ ਕਿਤੇ ਆਪਣਾ ਹੋਰ ਤਰੀਕੇ ਨਾਲ ਪ੍ਰਭਾਵ ਪਾ ਕੇ ਉਹ ਚੀਜ਼ਾਂ ਕੀਤੀਆਂ, ਉਹ ਜਿਹੜਾ ਪ੍ਰਭਾਵ ਹੈ ਉਹ ਵੀ ਫਿਰ ਥੋੜ੍ਹਾ ਜਿਹੜਾ ਹੀ ਸੀ, ਉਹ ਤੋਂ ਜ਼ਿਆਦਾ ਜਿਹੜਾ ਕੁਛ ਸਮਾਂ ਪਾ ਕੇ ਜਿਹੜਾ ਹੈ ਇਹ ਜਿਹੜਾ ਪ੍ਰਭਾਵ ਜਿਹੜਾ ਹੈ ਉਹ ਫਿਰ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਹਰੀ ਸਿੰਘ ਨਲੂਏ ਨੂੰ ਜਿੱਥੇ ਅਸੀਂ ਜਰਨੈਲ ਕਹਿੰਦੇ ਹੈਗੇ ਹਾਂ, ਮਗਰ ਜੇ ਉਹ ਜਿੱਤਦਾ ਸੀ ਮਗਰ ਉਹ ਤੋਂ ਬਾਅਦ ਦੇ ਵਿੱਚ ਉੱਥੇ ਦੀ ਕੀ ਸਿਚੁਏਸ਼ਨ ਹੁੰਦੀ ਸੀਗੀ, ਉਹਦੇ ਵਿੱਚ ਵੀ ਕਈ ਵਾਰੀ ਅਸੀਂ ਇਤਿਹਾਸ ਨੂੰ ਜਦੋਂ ਦੇਖਦੇ ਹਾਂ ਤਾਂ ਅਸੀਂ ਜਿੱਤਾਂ ਦੀ ਗੱਲ ਹਮੇਸ਼ਾ ਕਰਦੇ ਹਾਂ, ਮਗਰ ਜਦੋਂ ਅਸੀਂ ਨੀਤੀਆਂ ਅਤੇ ਪੋਲਿਸੀਜ਼ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਜਿੱਦਾਂ ਯਾਨੀ ਸੁੱਚਾ ਸਿੰਘ ਜੀ ਨੇ ਗੱਲ ਦੱਸੀ ਹੈਗੀ ਆ ਵੀ ਸਲਾਹਕਾਰ ਜਿਹੜੇ ਹੈਗੇ ਆ ਉਹ ਹੋਰ ਸੋਚਦੇ ਸੀਗੇ, ਉਹ ਛੋਟੀ ਸੋਚ ਦੇ ਸਲਾਹਕਾਰ ਸੀ ਜਿਹਦੇ ਕਰਕੇ ਜਿਹੜਾ ਇਹ ਰਾਜ ਜਿਹੜਾ ਹੌਲੀ ਹੌਲੀ ਖਿੰਡਦਾ ਗਿਆ, ਅਤੇ ਜਦੋਂ ਰਣਜੀਤ ਸਿੰਘ ਦੀ ਅਕਾਲ ਚਲਾਉਣਾ ਹੁੰਦਾ ਅਤੇ ਉਹ ਤੋਂ ਬਾਅਦ ਦੇ ਵਿੱਚ ਇਹ ਰਾਜ ਜਿਹੜਾ ਹੈਗਾ ਐਕਸਪੋਜ਼ ਹੋ ਜਾਂਦਾ, ਉਹਦੀਆਂ ਜਿਹੜੀਆਂ ਨੀਤੀਆਂ ਰਣਜੀਤ ਸਿੰਘ ਦੇ ਜਿੰਦੇ ਜੀ ਤੱਕ ਤਾਂ ਉੱਦਾਂ ਦੇ ਰਹਿਣੇ, ਅਸੀਂ ਗ੍ਰੈਜੂਏਸ਼ਨ ਜਦੋਂ ਪੜ੍ਹਦੇ ਸੀਗੇ ਅਤੇ ਉਦੋਂ ਇੱਕ ਚੀਜ਼ ਸਾਹਮਣੇ ਆਉਂਦੀ ਸੀ ਵੀ ਅੰਗਰੇਜ਼ ਜਿਹੜਾ ਹੈ ਉਹ ਰਣਜੀਤ ਸਿੰਘ ਤੋਂ ਡਰਦਾ ਸੀ, ਉਹਨੂੰ ਇਹ ਲੱਗਦਾ ਸੀ ਰਣਜੀਤ ਸਿੰਘ ਬਹੁਤ ਤਕੜਾ, ਤੇ ਜਦੋਂ ਜਿਹੜਾ ਰਣਜੀਤ ਸਿੰਘ ਸੀ ਉਹਨੂੰ ਪਤਾ ਸੀਗਾ ਵੀ ਇਹਨੂੰ ਬਹੁਤ ਵੱਡੀਆਂ ਵੱਡੀਆਂ ਜਿੱਤਾਂ ਅੰਗਰੇਜ਼ ਨੇ ਹਾਸਿਲ ਕੀਤੀਆਂ, ਰਣਜੀਤ ਸਿੰਘ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਜਿਹੜਾ ਸੀ ਇਹਨਾਂ ਨੇ ਇੱਕ ਦੂਜੇ ਤੇ ਉਦੋਂ ਤੱਕ ਅਟੈਕ ਨਹੀਂ ਕੀਤਾ, ਉਹਦੇ ਪਿੱਛੇ ਕਾਰਨ ਇਹ ਸੀ ਕਿ ਇਹ ਦੋਨੇ ਜਾਣੇ ਇੱਕ ਦੂਜੇ ਦੀ ਬਹਾਦਰੀ ਨੂੰ ਜਿਹੜਾ ਜਾਂ ਇੱਕ ਦੂਜੇ ਦੀ ਪੋਲਿਸੀ ਨੂੰ ਮੰਨਦੇ ਸੀ, ਜਿਸ ਤਰ੍ਹਾਂ ਰਣਜੀਤ ਸਿੰਘ ਦਾ ਚਲਾਉਣਾ ਹੁੰਦਾ ਹੈ ਤੇ ਉਹ ਤੋਂ ਬਾਅਦ ਵਿੱਚ ਇਹ ਚੀਜ਼ਾਂ ਜਿਹੜੀਆਂ ਐਕਸਪੋਜ਼ ਹੋ ਜਾਂਦੀਆਂ, ਅੰਗਰੇਜ਼ ਜਿਹੜੇ ਹੈਗੇ ਆ ਹੌਲੀ ਹੌਲੀ ਗੰਢ ਤੋਪ ਕਰਨੀ ਸ਼ੁਰੂ ਕਰ ਦਿੰਦੇ ਹੈਗੇ, ਕਿਉਂਕਿ ਜਿਹੜੇ ਘਰ 'ਚ ਫੁੱਟ ਪਏਗੀ ਉਹ ਘਰ ਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਨਾਸ ਹੋ ਹੀ ਜਾਣਾ, ਅਤੇ ਉਹ ਜਿਹੜੀਆਂ ਗੱਲਾਂ ਜਿਹੜੀਆਂ ਸਿੱਖ ਰਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਹੈਗੀਆਂ, ਜਿੱਦਾਂ ਮਹਾਰਾਣੀ ਜਿੰਦ ਕੌਰ ਦੇ ਜਿਹੜੀ ਫੈਮਿਲੀ ਜਿਹੜੀ ਹੈਗੀ ਆ ਉਹਦਾ ਉਹ ਵੀ ਉਹਦੇ ਵਿੱਚ ਵੀ ਫਰਕ ਪੈਂਦਾ, ਜਿੱਦਾਂ ਸਰੋਂ ਦੀ ਗੱਲ ਕੀਤੀ ਗਈ ਕਿ ਸਰੋਂ ਦੀਆਂ ਤੋਪਾਂ ਜਿਹੜੀਆਂ ਹੈਗੀਆਂ ਉਹਦੇ 'ਚ ਸਰੋਂ ਦੀਆਂ ਬੋਰੀਆਂ ਭੇਜਦੀਆਂ ਗੋਲੇ ਜਾਂਦੀਆਂ ਜਗ੍ਹਾ ਦੇ ਉੱਤੇ, ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ, ਕਿਉਂਕਿ ਰਜਿੰਦ ਕੌਰ ਦਾ ਭਰਾ ਮਾਰਿਆ ਗਿਆ ਸੀਗਾ ਅਤੇ ਉਹ ਜਿਹੜਾ ਖੁੰਨਸ ਕੱਢਣ ਦੇ ਵਾਸਤੇ ਉਹ ਵੀ ਚੀਜ਼ਾਂ ਜਿਹੜੀਆਂ ਅੰਦਰ ਖਾਤੇ ਅੰਗਰੇਜ਼ ਦੀ ਮਦਦ ਜਿਹੜੀ ਹੈਗੀ ਆ ਉਹ ਇਹ ਇੱਕ ਸੱਚਾਈ ਹੈ ਕਿ ਅੰਦਰ ਖਾਤੇ ਰਣਜੀਤ ਸਿੰਘ ਦੀ ਫੈਮਿਲੀ ਨੇ ਵੀ ਜਿਹੜੀ ਹੈਗੀ ਆਪਣੀ ਗੜਸ ਕੱਢਣ ਦੇ ਵਾਸਤੇ ਇਹ ਚੀਜ਼ਾਂ ਕੀਤੀਆਂ ਗਈਆਂ, ਇਹ ਕਹਿਣ ਦਾ ਭਾਵ ਇਹ ਹੈ ਕਿ ਨੀਤੀ ਤੇ ਪੋਲਿਸੀ ਤੇ ਪਰਿਵਾਰ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਆ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕੋਈ ਕਿਸੇ ਪਾਸੇ ਜਾ ਰਿਹਾ ਕੋਈ ਕਿਸੇ ਪਾਸੇ ਜਾ ਰਿਹਾ, ਇਹ ਚੀਜ਼ਾਂ ਜਿਹੜੀਆਂ ਉਦੋਂ ਉਸ ਰਾਜ ਦੇ ਜਿਹੜੇ ਹੈਗੇ ਆ ਪਤਨ ਦਾ ਕਾਰਨ ਬਣੀਆਂ, ਮਗਰ ਫੌਜ ਦੀ ਬਹਾਦਰੀ ਨੂੰ ਇਹਦੇ ਵਿੱਚ ਅਸੀਂ ਗਲਤ ਨਹੀਂ ਆਖ ਸਕਦੇ, ਕਿਉਂਕਿ ਸ਼ਾਹ ਮੁਹੰਮਦ ਨੇ ਜਿਸ ਤਰ੍ਹਾਂ ਕਿਹਾ ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਇੱਕ ਲੀਡਰਸ਼ਿਪ ਨਾ ਹੋਣ ਕਰਕੇ ਅੱਜ ਤੱਕ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਰਣਜੀਤ ਸਿੰਘ ਤੋਂ ਬਾਅਦ ਵਿੱਚ ਜਿਹੜੀ ਆ ਕੌਮ ਹੈ ਇਹ ਭੋਗ ਰਹੀ ਹੈ, ਜੇ ਕੋਈ ਲੀਡਰ ਬਣਨਾ ਚਾਹਵੇ ਜਾਂ ਬਣਨ ਦੀ ਜੇ ਕੁਆਲਿਟੀ ਰੱਖਦਾ ਤੇ ਉਹਨੂੰ ਆਪਣੇ ਹੀ ਮਾਰਨਾ ਸ਼ੁਰੂ ਕਰ ਦਿੰਦੇ ਹਨ, ਜਿਹੜੇ ਉਹਦੇ ਜਿੰਨੇ ਨਜ਼ਦੀਕ ਹੁੰਦੇ ਹਨ ਅੱਜ ਤੱਕ ਦਾ ਵੀ ਇਤਿਹਾਸ ਹੁਣ ਤੱਕ ਦਾ ਵੀ ਇਹ ਰਿਹਾ ਕਿ ਜਿਹੜੇ ਜਿੰਨੇ ਜ਼ਿਆਦਾ ਕਰੀਬੀ ਹੋਣਗੇ ਉਹੀ ਜਿਹੜੇ ਹੈਗੇ ਆ ਉਹਦਾ ਜਿਹੜਾ ਹੈਗਾ ਨਾਸ ਕਰਨ ਦੇ ਵਿੱਚ। ਮਨਦੀਪ ਸਿੰਘ ਜੀ ਥੈਂਕ ਯੂ। ਹਰਮਿੰਦਰ, ਵਾਟਸ ਯੋਰ ਵਿਊਜ਼ ਹੈ ਰਿਗਾਰਡਿੰਗ ਦਿਸ ਫਾਲ ਆਫ ਦਾ ਸਿੱਖ ਐਮਪਾਇਰ? ਸਾਰਿਆਂ ਨੇ ਜੋ ਕੁਛ ਕਿਹਾ ਮੈਂ ਉਹਦੇ ਨਾਲ ਸਹਿਮਤ ਹਾਂ, ਕਾਫੀ ਕੁਛ ਕਿਹਾ ਜਾ ਚੁੱਕਿਆ। ਥਿੰਗਸ ਆਰ ਵੈਰੀ ਕਲੀਅਰ ਟੂ ਗ੍ਰੇਟਰ ਐਕਸਟੈਂਟ ਵੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਬੜਾ ਬਹਾਦਰ ਸੀ, ਕ੍ਰੇਜੀਅਸ ਸੀ, ਜਿਸ ਤਰ੍ਹਾਂ ਉਹਦੀ ਸੋਚ ਸੀ ਦੂਰ ਅੰਦੇਸ਼ੀ ਸੀ, ਨਿਡਰਤਾ ਸੀ, ਸਿੱਖ ਮਿਸਲਾਂ ਨੂੰ ਇਕੱਠਾ ਕਰਕੇ ਰਾਜ ਸਥਾਪਿਤ ਕੀਤਾ, ਚਾਹੇ ਉਹ ਪਿਆਰ ਨਾਲ ਕੀਤਾ, ਚਾਹੇ ਉਹ ਤਲਵਾਰ ਨਾਲ ਕੀਤਾ, ਚਾਹੇ ਉਹ ਜ਼ੋਰ ਨਾਲ ਕੀਤਾ, ਪਰ ਉਹਨੇ ਉਹਨੂੰ ਜਿੱਤਿਆ। ਅਤੇ ਇਸ ਤਰ੍ਹਾਂ ਬਹਾਦਰ ਯੋਧਾ ਹੋਣ ਦੇ ਨਾਤੇ ਅਤੇ ਮਿਲਟਰੀ ਜਰਨੈਲ ਇੰਨਾ ਤਕੜਾ ਹੋਣ ਕਰਕੇ ਉਹਨੇ ਉਹਨੇ ਜਿਹੜਾ ਸੀਗਾ ਰਾਜ ਭਾਗ ਕੀਤਾ। ਪਰ ਲੇਕਿਨ 40 ਸਾਲਾਂ ਦੇ ਰਾਜ ਭਾਗ ਦੇ ਵਿੱਚ, ਲੇਕਿਨ ਫਿਰ ਜਦੋਂ ਐਂਗਲੋ ਸਿੱਖ ਵਾਰਸ ਹੁੰਦੀਆਂ ਨੇ ਪਹਿਲੀ ਅਤੇ ਦੂਜੀ, ਉਹਦੇ ਵਿੱਚ ਸਿੱਖ ਜਿਹੜੀਆਂ ਮਿਸਲਾਂ ਜਿਹੜਾ ਸਿੱਖ ਰਾਜ ਸੀ ਦੇ ਵਰ ਡਿਫੀਟਡ ਬੈਡਲੀ ਐਂਡ ਦੇਰ ਵੇਅਰ ਮੈਨੀ ਰੀਜ਼ਨ ਇਸ ਗੱਲ ਦੇ ਵਿੱਚ, ਜਿਹਦੇ ਕਿ ਉਦੋਂ ਬਾਅਦ ਫਿਰ ਉਹਦਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਕੁਇਕਲੀ ਡਾਊਨਫਾਲ ਹੋਣਾ ਸ਼ੁਰੂ ਹੋ ਜਾਂਦਾ ਵਾ। ਪਰ ਉਹਦੇ ਵਿੱਚ ਗੱਲਾਂ ਬੜੀਆਂ ਕਲੀਅਰ ਨੇ। ਜਦੋਂ ਰਣਜੀਤ ਸਿੰਘ ਮਹਾਰਾਜਾ ਰਾਜ ਆਪ ਸੀ, ਹੀ ਵਾਜ ਵਨ ਮੈਨ ਸ਼ੋ ਦਾ ਇੰਟੈਗਰੀ ਆਲ ਦਾ ਸਿਵਲ ਐਡਮਿਨਿਸਟ੍ਰੇਸ਼ਨ, ਮਿਲਟਰੀ ਐਡਮਿਨਿਸਟ੍ਰੇਸ਼ਨ, ਐਗਜੀਕਿਊਸ਼ਨ, ਲੈਜਿਸਲੇਟਿਵ, ਜੁਡੀਸ਼ਰੀ, ਸਾਰੀ ਉਹਦੇ ਇੱਕ ਆਪਦੇ ਇਕੱਲੇ ਦੇ ਹੱਥ ਸੀਗਾ। ਹੈਂਜੀ, ਉਹਨੇ ਜਿਹੜੀਆਂ ਰਿਸਪੋਂਸੀਬਿਲਿਟੀਜ਼
दूजियां नूं नहीं दित्तियां, उन्हें आपदे जिहड़े दूजे बंदे ट्रेंड नहीं कीते। दूजे पासे की होया कि उहदी जिहड़ी पॉलिसी टूवर्ड्स ब्रिटिशर सीगी उह वी बड़ी वीक सी, क्योंकि एक पासे जिवें पहलां कह चुके आ कि ब्रिटिशर इह तों डरदे सीगे, ब्रिटिशर तों डरदा सी, पर दूजे पासे इह वी देखो क्योंकि इह पॉलिसी दे विच इन्ना ही वाज एबल एडमिनिस्ट्रेटर, पर दूर अंदेशी पॉइंट ऑफ व्यू तों ਇਹ ਇੰਨਾ ਨਹੀਂ ਸੀਗਾ ਤਕੜਾ ਦੂਰ ਅੰਦੇਸ਼ੀ ਦੇ ਵਿੱਚ, ਕਿਉਂਕਿ ਇਹਦੇ ਇਹਨੇ ਜਿੰਨੀਆਂ ਇਹਦੀਆਂ ਟ੍ਰੀਟੀਜ਼ ਹੋਈਆਂ, ਚਾਹੇ ਉਹ ਅੰਮ੍ਰਿਤਸਰ ਦੀ ਸੀ, ਚਾਹੇ ਸ਼ਿਕਾਰਪੁਰ ਦੀ ਸੀ, ਫਿਰੋਜ਼ਪੁਰ ਦੀ ਸੀ, ਸਿੰਧ ਦੀ ਸੀ, ਸਾਰੀਆਂ ਦੇ ਵਿੱਚ ਰਣਜੀਤ ਸਿੰਘ ਨੂੰ ਇਵੈਂਚੁਅਲੀ ਈਨ ਮੰਨਣੀ ਪਈ, ਕਿਉਂਕਿ ਉਹ ਜਿਹੜੇ ਬ੍ਰਿਟਿਸ਼ ਸੀ ਬੜੇ, ਦੇ ਵਰ ਵੈਰੀ ਕਨਿੰਗ, ਦੇ ਵਰ ਵੈਰੀ ਮਾਈਟੀ ਇੰਪਾਇਰ ਸੀ, ਫਿਰ ਸਾਰੀ ਈਸਟ ਇੰਡੀਆ ਕੰਪਨੀ ਦੇ ਥਰੂ ਸਾਰਾ ਉਹਨਾਂ ਦਾ ਇੰਪਾਇਰ ਸੀਗਾ, ਉਹਨਾਂ ਕੋਲ ਮਾਈਟੀ ਫੋਰਸ ਸੀ, ਇਹਨਾਂ ਦਾ ਰਾਜ ਭਾਗ ਬੜਾ ਛੋਟਾ ਸੀ। ਹਾਂਜੀ, ਉਹਦੇ ਵਿੱਚ ਤੇ ਤੀਸਰਾ ਜਿਹੜਾ ਪੁਆਇੰਟ ਇਹ ਵੀ ਹੈ ਕਿ ਇਹਨੇ ਇਹਨੇ ਰਣਜੀਤ ਸਿੰਘ ਵੀ, ਕਿਉਂਕਿ ਪਹਿਲਾਂ ਮਹਾਰਾਜਾ ਖੁਦ ਲੱਗਿਆ ਹੋਇਆ ਸੀ ਲੜਾਈਆਂ ਦੇ ਵਿੱਚ ਤੇ ਪਹਿਲਾਂ ਆਪਦਾ ਐਮਪਾਇਰ ਬਿਲਡਅਪ ਕਰਨ ਦੇ ਵਿੱਚ, ਪਰ ਇਹਨੇ ਅੱਗੇ ਆਪਦਾ ਸਕਸੈਸਰ ਅਪੁਆਇੰਟਮੈਂਟ ਕਰਨ ਦੇ ਵਿੱਚ ਇਹਨੇ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਆਪਣੇ ਆਪ ਹੀ ਸੀ ਸਭ ਕੁਛ, ਫੈਸਲੇ ਵੀ ਆਪ ਕਰਦਾ ਸੀ, ਰਾਜ ਭਾਗ ਵੀ ਆਪ ਸੰਭਾਲਦਾ ਸੀ, ਸਭ ਕੁਛ ਆਪ ਕਰਦਾ ਸੀ। ਉਹ ਜਦੋਂ ਇਹਨੇ ਉਹਦੇ ਆਪਦੇ ਬੱਚਿਆਂ ਦੀ ਜਾਂ ਹੋਰ ਜਿਹੜੇ ਟ੍ਰੇਨਿੰਗ ਟੂ ਬੇਸਿਕਲੀ ਟੂ ਸਕਸੈਸਰਸ ਨੂੰ ਟ੍ਰੇਨ ਕਰਨ ਦੇ ਵਿੱਚ ਇਹਦੀ ਬਹੁਤ ਵੱਡੀ ਕੁਤਾਹੀ ਹੋਈ ਹੈ, ਉਹ ਕੁਤਾਹੀ ਦੇ ਕਾਰਨ ਜਿਹੜਾ ਕੀ ਸੀਗਾ ਫਿਰ ਉਹਨਾਂ ਨੂੰ ਇੰਨੀ ਨਹੀਂ ਸੀ ਤੇ ਇਕਦਮ ਹੀ ਜਿਹੜਾ ਰਾਜ ਭਾਗ ਹੈ ਜਿਹੜਾ ਕ੍ਰਿਪਲ ਡਾਊਨ ਹੋ ਜਾਂਦਾ। ਬਾਕੀ ਇਹਦੇ ਕੁਛ ਇਹ ਵੀ ਹੋਰ ਵੀ ਕਾਰਨ ਸੀ, ਪਾਸੇ ਜਿਹੜੇ ਨੇ ਇਹ ਕਾਰਨ ਸੀ, ਦੂਜੇ ਪਾਸੇ ਉਹਦੇ ਪਰਸਨਲ ਜਿਹੜਾ ਕਰੈਕਟਰ ਡੈਫੀਸਿਟ ਵਾਲਾ ਆਸਪੈਕਟ ਆ ਉਹ ਬੜਾ ਤਕੜਾ ਸੀ, ਕਿਉਂਕਿ ਉਹਦੀ ਆਪਦੀ ਜਦੋਂ ਏਜ ਹੋ ਜਾਂਦੀ ਆ, ਆਪ ਹੀ ਵਾਜ਼ ਵਿਮਨਾਈਜ਼ਰ, ਹੀ ਵਾਜ਼ ਡਰਿੰਕਿੰਗ, ਹੀ ਵਾਜ਼ ਟੇਕਿੰਗ ਡਰੱਗਸ ਐਂਡ ਸੇਮ ਥਿੰਗ ਹੀ ਵਾਜ਼ ਡੂਇੰਗ ਵਿਦ ਖੜਕ ਸਿੰਘ ਐਂਡ ਸ਼ੇਰ ਸਿੰਘ ਉਹਨਾਂ ਦੇ ਨਾਲ ਵੀ। ਦੂਜੇ ਪਾਸੇ ਹੀ ਕੈਪਟ ਮਿਲਟਰੀ ਜਰਨੈਲ ਅਕਾਲੀ ਫੂਲਾ ਸਿੰਘ ਤੇ ਹਰੀ ਸਿੰਘ ਨਾਲਵਾਰਾ ਨੂੰ ਨਾਟ ਓਨਲੀ ਲੜਾਈਆਂ ਕਰਕੇ ਦੂਰ ਰੱਖਿਆ, ਉਹ ਉਹਨਾਂ ਤੋਂ ਡਰਦਾ ਵੀ ਸੀ, ਕਿਉਂਕਿ ਉਹਨਾਂ ਦੇ ਵਿੱਚ ਅਕਾਲੀ ਫੂਲਾ ਸਿੰਘ ਉਹਨਾਂ ਦੇ ਵਿੱਚ ਜੁੜਤ ਸੀ, ਇੱਕ ਪਾਸੇ ਸਿੱਖ ਰਾਜ ਕਹਿੰਦੇ ਆ, ਉਹ ਦੂਜੇ ਪਾਸੇ ਤੋਂ ਡਰਦੇ ਵੀ ਸੀ। ਮਹਾਰਾਜਾ ਆਪ ਅੰਦਰੋਂ ਖਾਤੀ ਡਿਵਾਊਟ ਵੀ ਸੀ, ਐਸੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ ਸੀ, ਸੁਣਦਾ ਵੀ ਸੀ, ਪਰ ਉੱਥੇ ਜਦੋਂ ਉਹਦੇ ਆਉਂਦਾ, ਕਿਉਂਕਿ ਜਦੋਂ ਰਾਜ ਭਾਗ ਆਉਂਦਾ ਨਾ ਜੀ, ਬੰਦੇ ਦਾ ਜਿਹੜਾ ਸਦਾਚਾਰਕ ਜੀਵਨ ਆ ਉਹਦੇ ਵਿੱਚ ਗਿਰਾਵਟ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਇਸੇ ਤਰ੍ਹਾਂ ਇਹਦੇ ਵਿੱਚ ਵੀ ਗਿਰਾਵਟਾਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਪਰ ਇਹਨੇ ਉਹ ਗਿਰਾਵਟਾਂ ਨੂੰ ਤਾਂ ਕਿ ਉਹ ਐਕਸਪੋਜ਼ ਨਾ ਹੋਣ, ਇਹਨੇ ਜਿਹੜੇ ਗੁਰਮਤ ਦੇ ਜਿਹੜੇ ਧਾਰਨੀ ਸੀਗੇ ਜਿਹੜੇ ਅਕਾਲੀ ਫੂਲਾ ਸਿੰਘ ਵਰਗੇ, ਉਹਨਾਂ ਨੂੰ ਇਹਨੇ ਦੂਰ ਰੱਖਿਆ, ਤੇ ਈਵਨ ਜਿਹੜੇ ਪੋਲਿਸੀ ਮੇਕਰਸ, ਇੱਕ ਪਾਸੇ ਮਿਲਟਰੀ ਐਡਮਿਨਿਸਟ੍ਰੇਸ਼ਨ ਇੰਨਾ ਤਕੜਾ ਸੀ ਮਿਲਟ, ਕਿਉਂਕਿ ਸਿੱਖ ਜਰਨੈਲ ਸੀਗੇ ਇਹਦੀ ਮਦਦ ਕਰਨ ਵਾਲੇ, ਪਰ ਦੂਜੇ ਪਾਸੇ ਜਿੱਥੇ ਪੋਲਿਸੀ ਮੈਟਰ ਸੀ ਉਹ ਸਾਰੇ ਨੋਨ ਸਿੱਖਸ ਦੇ ਕੋਲੇ ਸੀ, ਉਹ ਨੋਨ ਸਿੱਖ ਕੋਲੇ ਪੋਲਿਸੀ ਮੈਟਰ ਹੋਣ ਕਰਕੇ ਸਿੱਖ ਪੋਲਿਸੀਜ਼ ਦਾ, ਚਾਹੇ ਉਹ ਗੁਰਮਤਾ ਸੀ, ਚਾਹੇ ਕਿ ਉਹਦੀ ਐਬੋਲੂਸ਼ਨ ਹੁੰਦੀ ਆ, ਬੜੇ ਕੁਛ ਇੱਦਾਂ ਕੁਛ ਹੁੰਦਾ, ਕਿਉਂਕਿ ਉਹ ਜਿਹੜਾ ਰਾਜ ਭਾਗ ਦੇ ਖੁੱਸਣ ਦੇ ਵਿੱਚ ਇਹਨਾਂ ਲੋਕਾਂ ਦੇ ਖੁਦਗਰਜ਼ੀਆਂ ਸੀ, ਆਪਦੇ ਨਿੱਜੀ ਸਵਾਰਥੀ ਮਸਲੇ ਸੀ। ਜਦੋਂ ਰਣਜੀਤ ਸਿੰਘ ਜਦੋਂ ਤੱਕ ਤਾਂ ਜੀਂਦਾ ਰਿਹਾ ਸਾਰੇ ਡਰਦੇ ਸੀ, ਪਰ ਉਹਦੇ ਉਦੋਂ ਬਾਅਦ ਚ ਕੀ ਹੋਇਆ, ਸੰਧਾਂ ਵਾਲੀਆਂ ਅਲੱਗ ਹੋ ਗਏ, ਉਹ ਡੋਗਰੇ ਅਲੱਗ ਹੋ ਗਏ, ਦੂਜੇ ਅਲੱਗ ਹੋ ਗਏ, ਉਹਨਾਂ ਚ ਅੱਗੋਂ ਵਕਰੇਮਾ ਸ਼ੁਰੂ ਹੋ ਗਿਆ। ਉਹਦੇ ਜੀਂਦੇ ਜੀ ਡਰਦੇ ਸੀ, ਪਰ ਉਸ ਤੋਂ ਬਾਅਦ ਇੱਕਦਮ ਹੀ ਵਕਰੇਮਾ ਸ਼ੁਰੂ ਹੋ ਗਿਆ, ਜਿਹੜਾ ਕਿ ਕ੍ਰਿਪਲ ਡਾਊਨ ਦਾ ਐਡਮਿਨਿਸਟ੍ਰੇਸ਼ਨ ਵੈਰੀ ਕੁਇਕਲੀ ਜਿਹੜਾ ਰਾਜ ਭਾਗ ਸੀਗਾ। ਥੈਂਕ ਯੂ ਜੀ। ਗਿਆਨੀ ਧਰਮ ਸਿੰਘ ਜੀ, ਤੁਹਾਡੇ ਖਿਆਲ ਅਨੁਸਾਰ ਮਹਾਰਾਜੇ ਨੇ ਕਿਉਂ ਜਾਣ ਬੁੱਝ ਕੇ ਕਿਹਾ ਕਿ ਨਾ ਉਹ ਜਾਂ ਕਿਸ ਤਰ੍ਹਾਂ ਗੱਲ ਕਰਕੇ ਉਹਨੇ ਆਪਣੇ ਜਿਹੜੇ ਐਡਮਿਨਿਸਟ੍ਰੇਸ਼ਨ ਸੀਗਾ ਉਹਦੇ ਵਿੱਚ ਨੌਨ ਸਿੱਖ ਰੱਖੇ ਹੋਏ ਸੀ? ਮਿਲਟਰੀ ਦੇ ਵਿੱਚ ਤਾਂ ਸਿੱਖ ਸੀਗੇ ਮੇਨਲੀ, ਤੇ ਪਰ ਜਿਹੜਾ ਐਡਮਿਨਿਸਟ੍ਰੇਸ਼ਨ ਸੀਗਾ ਜਿੱਥੋਂ ਕਿ ਸਟੇਟ ਦੀ ਪੋਲਿਸੀ ਬਣਦੀ ਆ ਉਹਦੇ ਵਿੱਚ ਉਹ ਸਾਰੇ ਮੁਸਲਮਾਨ ਜਾਂ ਹਿੰਦੂ ਜਾਂ ਉਹ ਸੀਗੇ, ਤੇ ਜਿਹਨਾਂ ਦਾ ਸਾਡੇ ਨਾਲ ਜਿਹਨਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਸਾਡੀ ਸਿੱਖ ਧਰਮ ਦੇ ਗੁਣ ਕੀ ਹੈਗੇ ਨੇ ਜਾਂ ਅਸੂਲ ਕੀ ਨੇ, ਉਹ ਵੀ ਨਹੀਂ ਉਹਨਾਂ ਨੂੰ ਵਾਕਫੀਅਤ ਸੀਗੀ। ਤੇ ਦੇਖੋ ਹੁਣ ਜਦੋਂ ਅਸੀਂ ਅੰਗਰੇਜ਼ਾਂ ਦਾ ਦੇਖਦੇ ਹਾਂ ਰਾਜ ਜਾਂ ਹਿੰਦੂਆਂ ਦਾ ਮੁਸਲਮਾਨਾਂ ਦਾ, ਉਹ ਇੱਕ ਇੰਪੋਰਟੈਂਟ ਪੋਲਿਸੀ ਮੇਕਿੰਗ ਡਿਸੀਜਨ ਦੇ ਉੱਤੇ ਆਪਣੇ ਬੰਦੇ ਰੱਖਦੇ ਸੀ, ਪਰ ਸਾਡੇ ਮੌਕੇ ਉਹਨੇ ਰੱਖੇ ਨਹੀਂ। ਤੁਹਾਡਾ ਕੀ ਖਿਆਲ ਹੈ ਇਸ ਬਾਬਤ? ਹਾਂਜੀ, ਮੈਂ ਇਹ ਗੱਲ ਕਰਨ ਤੋਂ ਪਹਿਲਾਂ ਥੋੜ੍ਹੀ ਜਿਹੀ ਮੈਂ ਇਹ ਕਰਨੀ ਚਾਹੁੰਦਾ, ਜਿਹੜੀ ਭਾਈ ਮਨਦੀਪ ਸਿੰਘ ਹੋਰਾਂ ਨੇ, ਕਿਉਂਕਿ ਵੱਖਰੇ ਵੱਖਰੇ ਵਿਦਵਾਨਾਂ ਵੱਖਰਾ ਵੱਖਰਾ ਇਤਿਹਾਸ ਲਿਖਿਆ ਆ, ਜਿਹੜਾ ਮਹਾਰਾਣੀ ਜਿੰਦਾ ਦੇ ਬਾਰੇ ਹੈਗਾ ਕਿ ਉਹਨਾਂ ਨੇ ਭੇਜੀਆਂ ਸੀਗੀਆਂ ਸਰੋਂ ਦੀਆਂ ਬੋਰੀਆਂ ਬਰੂਦ ਦੀ ਥਾਂ ਤੇ, ਇਹ ਗੱਲ ਜਿਹੜੀ ਆ ਇਹ ਮੰਨਣ ਯੋਗ ਨਹੀਂ ਗੀ। ਭਾਵੇਂ ਉਹਨਾਂ ਦਾ ਭਰਾ ਮਾਰਿਆ ਗਿਆ ਸੀਗਾ, ਪਰ ਰਾਜ ਤੇ ਫਿਰ ਵੀ ਉਹਨਾਂ ਦੇ ਬੇਟੇ ਨੂੰ ਵੀ ਮਿਲਿਆ ਹੋਇਆ ਸੀ ਨਾ, ਮਹਾਰਾਜਾ ਦਲੀਪ ਸਿੰਘ ਰਾਜ ਭਾਗ ਦੇ ਵਿੱਚ ਸੀਗਾ,
बाद जो सारा अस जानते इस करके गल का ना ग्ञानी सोहन सिंह शीतल होर ने सिख राज किवें गया जी पुस्तक लिखी आ ਉਹਦੇ 'ਤੇ ਬੜਾ ਚੰਗੀ ਤਰ੍ਹਾਂ ਖੁਲਾਸਾ ਕੀਤਾ ਆ। ਦੂਸਰੀ ਗੱਲ ਜਿਹੜੀ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਵੀ ਦੂਸਰੇ ਰੱਖੇ ਅਸਲ ਦੇ ਵਿੱਚ ਜਿਹੜੀ ਸਿੱਖੀ ਆ ਜਦੋਂ ਅੰਦਰ ਹੁੰਦਾ ਸਾਡੇ ਅੰਦਰ ਨਫ਼ਰਤ ਨਹੀਂ ਹੁੰਦੀ ਦੂਸਰਿਆਂ ਪ੍ਰਤੀ। ਬਾਕੀ ਜਿਹੜੇ ਡੋਗਰੇ ਆ ਡੋਗਰਿਆਂ ਨੂੰ ਰਾਜ ਭਾਗ ਦੇ ਵਿੱਚ ਲੈਣਾ ਅਤੇ ਉੱਚੇ ਅਹੁਦਿਆਂ 'ਤੇ ਦੇਣਾ ਉਹ ਹਿੰਦੂ ਬਣ ਕੇ ਨਹੀਂ ਸੀ ਆਏ, ਉਹਨਾਂ ਨੇ ਸਿੱਖੀ ਰੂਪ ਧਾਰਨ ਕੀਤਾ ਹੋਇਆ ਸੀ ਜਿਹਦੇ ਤੋਂ ਮਹਾਰਾਜਾ ਰਣਜੀਤ ਸਿੰਘ ਜਿਹੜੇ ਉਹ ਖਾ ਗਏ। ਬਾਕੀ ਜਦੋਂ ਆਪਣੀਆਂ ਗਲਤੀਆਂ ਹੁੰਦੀਆਂ ਨੇ ਤੇ ਕਿ ਤਾਕਤਵਰ ਬੰਦਾ ਜਿਹੜਾ ਹੁੰਦਾ ਉਹਦੇ ਵਾਸਤੇ ਸਭ ਤੋਂ ਔਖਾ ਹੁੰਦਾ ਆ ਕਿਸੇ ਦੀ ਨੁਕਤਾਚੀਨੀ ਸਹਿਣ ਕਰਨੀ ਜਾਂ ਜਿਹੜਾ ਕੋਈ ਪ੍ਰਸ਼ਨ ਉਠਾਉਂਦਾ ਆ, ਤੇ ਇਸ ਕਰਕੇ ਡੋਗਰੇ ਜਿਹੜੇ ਉਹ ਚਾਲ ਉਹਨਾਂ ਦੀ ਉਹ ਮਹਾਰਾਜੇ ਦੇ ਵਿਚਾਰਾਂ ਨੂੰ ਵੇਖ ਕੇ ਵੀ ਇਹਦਾ ਕਿਸ ਤਰ੍ਹਾਂ ਦਾ ਮਿੱਠਾ ਮਿੱਠਾ ਬੋਲ ਕੇ ਤੇ ਉਹਨਾਂ ਨੂੰ ਆਪਣੇ ਪ੍ਰਭਾਵ ਚ ਲੈ ਲੈਂਦੇ ਸੀਗੇ, ਤੇ ਇਹ ਤੇ ਉਹ ਕਦੀ ਵੀ ਨਹੀਂ ਕਹਿੰਦੇ ਹੋਣਗੇ ਵੀ ਹਰੀ ਸਿੰਘ ਨਲੂਆ ਜਿਹੜਾ ਉਹ ਵੀ ਬੇਈਮਾਨ ਆ ਜਾਂ ਅਕਾਲੀ ਫੂਲਾ ਸਿੰਘ, ਉਹਨਾਂ ਦੀਆਂ ਸਿਫਤਾਂ ਕਰਕੇ ਕਹਿੰਦਾ ਹੋਊਗਾ ਕਹਿੰਦੇ ਹੋਣਗੇ ਕਿ ਡੋਗਰੇ ਕਿ ਇਹਨੂੰ ਉਧਰ ਭੇਜੋ, ਉੱਥੇ ਹਰੀ ਸਿੰਘ ਨਲੂਆ ਹੀ ਜਿਹੜਾ ਆ ਜਮਰੌਦ ਨੂੰ ਸਾਂਭ ਸਕਦਾ ਜਾਂ ਜੰਮੂ ਕਸ਼ਮੀਰ ਦੇ ਵਿੱਚ ਜਿੱਧਰ ਵੀ ਭੇਜਿਆ ਦੂਸਰੇ ਨੂੰ ਇੱਧਰ ਭੇਜ ਦੋ ਤੀਸਰੇ, ਤੇ ਇਸ ਕਰਕੇ ਉਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਅੰਦਰ ਜਿਹੜਾ ਹੈਗਾ ਸੀਗਾ ਸਭੇ ਸਾਂਝੀ ਵਾਲਸ ਦਾਇਨ ਵਾਲੀ ਗੱਲ ਜਿਹੜੀ ਬਾਣੀ ਦੀ ਜਿਹੜੀ ਅੱਜ ਵੀ ਸਾਡੇ ਅੰਦਰ ਇਹ ਬਹੁਤੀ ਹੈ ਨਹੀਂ ਬਾਕੀਆਂ ਕੌਮਾਂ ਦੇ ਮੁਕਾਬਲੇ, ਪਰ ਮਹਾਰਾਜਾ ਰਣਜੀਤ ਸਿੰਘ ਨੂੰ ਚਾਹੀਦਾ ਇਹੋ ਸੀਗਾ ਵੀ ਜਿਹੜੇ ਮਰਨ ਮਾਰਨ ਤੱਕ ਆਪਣਾ ਸਾਰਾ ਕੁਝ ਕੁਰਬਾਨ ਕਰਨ ਤੱਕ ਜਾਂਦੇ ਸੀਗੇ ਤੇ ਉਹਨਾਂ ਦੀਆਂ ਗੱਲਾਂ ਉਹਨਾਂ ਨੂੰ ਮੰਨਣੀਆਂ ਚਾਹੀਦੀਆਂ ਸੀ, ਉਹਨਾਂ ਨੂੰ ਆਪਣੇ ਨੇੜੇ ਰੱਖਣਾ ਚਾਹੀਦਾ ਸੀ। ਉਹ ਭਾਵੇਂ ਹਰੀ ਸਿੰਘ ਨਲੂਆ ਸੀ, ਭਾਵੇਂ ਸ਼ਾਮ ਸਿੰਘ ਅਟਾਰੀ ਸੀਗੇ, ਭਾਵੇਂ ਅਕਾਲੀ ਫੂਲਾ ਸਿੰਘ ਜੀ ਸੀਗੇ ਤੇ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਲਾਇਕ ਤੇ ਸਿਆਣੇ ਜਰਨੈਲ ਜਿਨ੍ਹਾਂ ਨੇ ਆਪਣੇ ਕੁਰਬਾਨੀਆਂ ਕੀਤੀਆਂ ਸੀਗੀਆਂ, ਉਹਨਾਂ ਨੂੰ ਨਾਲ ਰੱਖ ਕੇ ਉਹਨਾਂ ਦੀ ਸਲਾਹ ਜ਼ਰੂਰ ਜ਼ਿਆਦਾ ਮੰਨਣੀ ਚਾਹੀਦੀ ਸੀਗੀ। ਤੇ ਜਿਹੜੀ ਸਰਦਾਰ ਸੁੱਚਾ ਸਿੰਘ ਜੀ ਹੋਰਾਂ ਨੇ ਕਹੀ ਆ ਵੀ ਜਿਹੜੇ ਸਿੱਖ ਜਰਨੈਲ ਸੀਗੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਸਲਾਹ ਵੀ ਦਿੱਤੀ ਸੀਗੀ ਵੀ ਇਹ ਰਾਜ ਕਿਸੇ ਇੱਕ ਦਾ ਨਹੀਂ ਆ, ਇਹ ਰਾਜ ਖਾਲਸੇ ਦਾ ਆ, ਉਹ 100 ਸਾਲ ਲੜ ਕੇ ਲਿਆ ਆ, ਤੇ ਇਸ ਕਰਕੇ ਇਹਦੇ ਤੇ ਕਿਸੇ ਇੱਕ ਪਰਿਵਾਰ ਦਾ ਜਾਂ ਇੱਕ ਬੰਦੇ ਦਾ ਅਧਿਕਾਰ ਨਹੀਂ ਆ, ਇਹ ਚਾਹੀਦਾ ਆ ਕਿ ਇਹ ਘੱਟੋ ਘੱਟ ਜਿਹੜਾ ਸਾਡਾ ਸਿੱਖੀ ਦਾ ਸਿਧਾਂਤ ਆ ਕਿ ਪੰਜ ਜਿਹੜੇ ਸਿਆਣੇ ਜਰਨੈ ਹੈਗੇ ਆ ਉਹਨਾਂ ਦੇ ਅਧੀਨ ਕੇ ਦਿੱਤਾ ਜਾਏ, ਪਰ ਡੋਗਰਿਆਂ ਨੂੰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਹਮੇਸ਼ਾ ਹੀ ਵਰਗਲਾਇਆ ਸੀਗਾ। ਡਾਇਰੈਕਸ਼ਨ ਦਿੰਦੇ ਸੀ ਉਹ ਰਾਜ ਨੂੰ, ਬਾਗੜੀਆਂ ਵਾਲੇ ਜਿਹੜੇ ਅਸ਼ੋਕ ਸਿੰਘ ਬਾਗੜੀਆ ਜਾਂ ਜਿਹੜੇ ਵੀ ਉਹਨਾਂ ਦੇ ਵੱਡੇ ਵਡੇਰੇ ਸੀ। ਮਹਾਰਾਜ ਦੇ ਮੌਕੇ ਕੌਣ ਸੀਗਾ ਸਿੱਖੀ ਨੂੰ ਜਿਹੜਾ ਰੈਪ੍ਰੈਜੈਂਟ ਕਰਦਾ ਸੀ ਉਹਦੇ ਦਰਬਾਰ ਦੇ ਵਿੱਚ ਬਈ ਸਿੱਖੀ ਸਿਧਾਂਤਾਂ ਅਨੁਸਾਰ ਆਹ ਗੱਲ ਐਂ ਹੋਣੀ ਚਾਹੀਦੀ ਹੈ? ਇਹਨਾਂ ਦੇ ਵਿੱਚ ਨਾ ਇੱਕ ਤੇ ਗਿਆਨੀ ਗੁਰਮੁਖ ਸਿੰਘ ਦਾ ਜ਼ਿਕਰ ਆਉਂਦਾ ਆ, ਬਾਕੀ ਜਿਹੜੇ ਹੈਗੇ ਸੀ ਕਿਉਂਕਿ ਜਿੰਨੇ ਜਰਨੈਲ ਸੀਗੇ ਜਿਨ੍ਹਾਂ ਦੇ ਪਹਿਲੋਂ ਲਏ ਨਾਂ ਲਏ ਜਾ ਚੁੱਕੇ ਆ ਉਹ ਵੀ ਅਕਸਰ ਮਹਾਰਾਜਾ ਰਣਜੀਤ ਸਿੰਘ ਨੂੰ ਸਿੱਖੀ ਸਿਧਾਂਤਾਂ ਦੀ ਗੱਲ ਸਮਝਾਉਂਦੇ ਹੋਣਗੇ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਚਾਹੁੰਦਾ, ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਹੈਗਾ ਸੀਗਾ ਵੀ ਅੰਗਰੇਜ਼ਾਂ ਕੋਲੋਂ ਡਰਦੇ ਸੀਗੇ, ਉਹ ਅੰਗਰੇਜ਼ਾਂ ਕੋਲੋਂ ਨਹੀਂ ਸੀ ਡਰਦੇ। ਮੈਂ ਜੋ ਵਿਚਾਰ ਦਿੰਦਾ ਆ ਉਹ ਕਾਰਨ ਇਹ ਸੀਗਾ ਕਿ ਜਿਹੜੇ ਇੱਧਰ ਸਤਲੁਜ ਤੋਂ ਪਾਰਦੇ ਸੀਗੇ ਭਾਵੇਂ ਪਟਿਆਲੇ ਵਾਲੇ ਭਾਵੇਂ ਨਾਭੇ ਵਾਲੇ ਤੇ ਹੋਰ ਜਿੰਨੇ ਵੀ ਸੀਗੇ, ਕਿਉਂਕਿ ਉਹ ਸਿੱਖ ਸੀਗੇ ਰਾਜੇ, ਤੇ ਸਿੱਖ ਜੇ ਇੱਧਰ ਨੂੰ ਮਹਾਰਾਜਾ ਰਣਜੀਤ ਸਿੰਘ ਕਰਦੇ ਆ ਤੇ ਉਹ ਕੁਦਰਤੀ ਆ ਕਿ ਸਿੱਖਾਂ ਦੀ ਸਿੱਖਾਂ ਦੇ ਨਾਲ ਲੜਾਈ ਹੋਣੀ ਆ। ਮਹਾਰਾਜਾ ਰਣਜੀਤ ਸਿੰਘ ਨੇ ਇਸ ਗੱਲੋਂ ਸਿਆਣਪ ਵਰਤ ਕੇ ਕਿ ਆਪਸੀ ਜਿਹੜਾ ਆ ਨਾ ਕੀਤਾ ਜਾਏ, ਕਿਉਂਕਿ ਉਹਨਾਂ ਸਾਰਿਆਂ ਨੇ ਅੰਗਰੇਜ਼ਾਂ ਦੀ ਅਧੀਨਗੀ ਕਬੂਲ ਕੀਤੀ ਹੋਈ ਸੀ ਨਾ, ਉਹਨਾਂ ਦੀ ਰਾਖੀ ਵਿੱਚ ਆ ਗਏ ਸੀਗੇ, ਤੇ ਤਾਂ ਕਰਕੇ ਅੰਗਰੇਜ਼ਾਂ ਦੀ ਸ਼ਕਤੀ ਉਹ ਆਪਣੇ ਸਿੱਖ ਰਾਜਿਆਂ ਦੀ ਸ਼ਕਤੀ, ਤਾਂ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਧਰ ਨਹੀਂ ਆਪਣਾ ਕੀਤਾ ਤੇ ਦੂਸਰੇ ਪਾਸੇ ਨੂੰ ਅਫਗਾਨਿਸਤਾਨ ਤੱਕ ਚਲੇ ਗਏ, ਤੇ ਇਹ ਕਾਰਨ ਹੈ ਜੀ। Thank you, Jay, for sharing your views.
ਪੜੇ ਸਾਹਿਬ ਤੁਹਾਡਾ ਕੀ ਵਿਚਾਰ ਹੈ ਇੱਥੇ ਇਨ ਦਾ ਲਾਈਟ ਆਫ ਜੱਜ ਬਟ ਯੂ ਹੈਵ ਹਰਡ ਉਸ ਹਿਸਾਬ ਨਾਲ ਕਿਉਂ ਸਿੱਖ ਰਾਜ ਜਿਹੜਾ ਸੀਗਾ ਚੱਲ ਨਹੀਂ ਸਕਿਆ ਫੇਲ ਫੇਲ ਹੋਣ ਦੇ ਕੀ ਕਾਰਨ ਨੇ ਐਨੀ ਐਡੀਸ਼ਨਲ ਪੁਆਇੰਟ ਯੂ ਲਾਈਕ ਟੂ ਬ੍ਰਿੰਗ ਇਨ ਇਟ ਆਵਰ ਅਟੈਂਸ਼ਨ ਭਾਈ ਖਾਲਸਾ ਭਾਈ ਫਤਿਹ ਜੀ ਸਭ ਨੇ ਵਿਚਾਰ ਆਪਣੇ ਆਪਣੇ ਰੱਖੇ ਨੇ ਲੇਕਿਨ ਨਿਜੀ ਚ ਕਹਿੰਦੇ ਨੇ ਹਾਈਂਡਸਾਈਟ ਇਜ਼ 2020 ਹੁਣ ਅਸੀਂ ਜਿੰਨੀ ਮਰਜ਼ੀ ਕਦੇ ਇਹ ਹੋਣਾ ਚਾਹੀਦਾ ਸੀ ਉਹ ਹੋਣਾ ਚਾਹੀਦਾ ਸੀ ਅਸੀਂ ਸਭ ਗੱਲਾਂ ਕਰਦੇ ਹਾਂ ਲੇਕਿਨ ਅਸੀਂ ਆਪਣੇ ਆਪ ਨੂੰ ਮਹਾਰਾਜ ਪੋਜੀਸ਼ਨ ਚ ਰੱਖੀਏ ਪਹਿਲੀ ਗੱਲ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜੋ ਰਾਜਾ ਬਣਨਾ ਸੀ ਉਹ ਬੜਾ ਇੱਕ ਅਨਯੂਜੁਅਲ ਸਰਕਮਸਟਾਂਸਿਸ ਸੀਗੇ ਕਿਉਂਕਿ ਮਿਸਲਾਂ ਸੀ ਉਹ ਸਾਰੇ ਆਪਣੇ ਇਨਕੇਸ ਸਾਰੇ ਆਪਣੇ ਛੋਟੇ ਆਪਣੇ ਇਲਾਕਿਆਂ ਵਿੱਚ ਇੱਕ ਕਿਸਮ ਦੇ ਰਾਜੇ ਸੀਗੇ 12 ਮਿਸਲਾਂ ਦੇ ਆਪਣੇ ਰਾਜੇ ਸੀ ਹੁਣ ਠੀਕ ਹੈ ਜੇ ਬਹੁਤ ਛੋਟੇ ਸਨ ਕਿਸੇ ਕੋਲ 4-5 ਸਪਾਹੀ ਸੀ ਉਹ ਆਪਣੇ ਆਰਾਮ ਨਾਲ ਮਿਲ ਗਏ ਉਹਨੂੰ ਪਤਾ ਸੀ ਅਸੀਂ ਲੜ ਤਾਂ ਸਕਦੇ ਨਹੀਂ ਜਿਹੜੇ ਤਕੜੇ ਸੀ ਉਹਨਾਂ ਨਾਲ ਲੜਾਈ ਕਰਨੀ ਪਈ ਲੇਕਿਨ ਲੜਾਈ ਕਰਕੇ ਜਿੱਤੇ ਜ਼ਰੂਰ ਹੈਗੇ ਨੇ ਲੇਕਿਨ ਇਮੋਸ਼ਨਲ ਇੰਟੀਗ੍ਰੇਸ਼ਨ ਨਹੀਂ ਹੋਇਆ ਕਿਉਂਕਿ ਇਹ ਫਸਟ ਟਾਈਮ ਸੀ ਇਨ ਦੀ ਹਿਸਟਰੀ ਆਫ ਦੀਸ ਪੀਪਲ ਟੂ ਐਵਰ ਬਿਕਮ ਏ ਕਿੰਗਡਮ ਦੇ ਨੈਵਰ ਹੈਡ ਐਨੀ ਐਕਸਪੀਰੀਅੰਸ ਬਿਫੋਰ ਦੇ ਆਲ ਬੇਸਿਕਲੀ ਬੰਚ ਆਫ ਪੀਪਲ ਸਮ ਗੁੱਡ ਬਿਗ ਗਰੁੱਪਸ ਆਫ ਪੀਪਲ ਫਾਈਟਿੰਗ ਅਗੇਂਸਟ ਦੀ ਮੁਗਲਸ ਮੋਸਟਲੀ ਇਨ ਗੁਰੀਲਾ ਵਾਰਫੇਅਰ ਜੰਗਲਾਂ 'ਚ ਰਹਿ ਕੇ ਦੇ ਵਰ ਨਾਟ ਮੈਚੋਰ ਐਡਮਿਨਿਸਟ੍ਰੇਟਰਸ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਰਾਜਪਾਠ ਦਾ ਬਹੁਤਾ ਤਜਰਬਾ ਸੀ ਹੁਣ ਮਹਾਰਾਜਾ ਰਣਜੀਤ ਸਿੰਘ ਨੇ ਠੀਕ ਹੈ ਆਪਣੀ ਬਹਾਦਰੀ ਦੇ ਨਾਲ ਉਹ ਜਿੱਤ ਲਿਆ ਲੇਕਿਨ ਇਹਦਾ ਮਤਲਬ ਉਹਨਾਂ ਦਿਲ ਨਹੀਂ ਜਿੱਤੇ ਦਿਲ ਤਾਂ ਨਹੀਂ ਜਿੱਤ ਸਕੇ ਨਾ ਬਾਕੀ ਜਿੰਨੇ ਵੀ ਅਸੀਂ ਦੇਖਦੇ ਹਾਂ ਹਿਸਟਰੀ ਦੇ ਅੰਦਰ ਬਾਦਸ਼ਾਹੀਆਂ ਉਹ ਕਿਸੇ ਇੱਕ ਆਦਮੀ ਨੇ ਸ਼ੁਰੂ ਕਰਕੇ ਲੜਾਈ ਕਰਕੇ ਬਾਬਰ ਆਇਆ ਇਕੱਲਾ ਸੀ ਤੇ ਬਾਬਰ ਨੇ ਆ ਕੇ ਆਪਣਾ ਰਾਜ ਸਥਾਪਿਤ ਕੀਤਾ ਫਿਰ ਆਪਣੇ ਪੁੱਤਰ ਬਣਾ ਦਿੱਤਾ ਇਹ ਕੋਈ ਨਵੀਂ ਗੱਲ ਨਹੀਂ ਕਿ ਕਿੰਗ ਜਿਹੜਾ ਹੈ ਆਪਣੇ ਲੜਕੇ ਨੂੰ ਅੱਗੋਂ ਬਾਦਸ਼ਾਹੀ ਦਿੰਦਾ ਇਹ ਥਰੂ ਆਊਟ ਦੀ ਵਰਲਡ ਇਹੀ ਪ੍ਰੈਕਟਿਸ ਰਹੀ ਹੈ ਇਹ ਕਹਿਣਾ ਕਿ ਉਹਨਾਂ ਨੇ ਆਪਣੇ ਲੜਕੇ ਨੂੰ ਕਿਉਂ ਦਿੱਤਾ ਸਾਰੇ ਸਿੱਖ ਸੰਗਤਾਂ ਨੂੰ ਮਿਲ ਕੇ ਕਰਨਾ ਚਾਹੀਦਾ ਸੀਗਾ ਠੀਕ ਹੈ ਵੀ ਕੈਨ ਸੇ ਚਾਹੀਦਾ ਸੀ ਦਿਸ ਸ਼ੁੱਡ ਹੈਵ ਬੀਨ ਦੈਟ ਵੁੱਡ ਹੈਵ ਬੀਨ ਦਿਸ ਸ਼ੁੱਡ ਹੈਵ ਬੀਨ ਲੇਕਿਨ ਵੀ ਹੈਵ ਟੂ ਬੀ ਕੰਫੀਡੈਂਟ ਆਫ ਦ ਸਿਚੁਏਸ਼ਨ ਦੈਟ ਇਟ ਵਾਸ ਦੈਟ ਟਾਈਮ ਰਾਜਾ ਸ਼ੇਰ ਸਿੰਘ ਸੀ ਉਹ ਮੁਲਤਾਨ ਦੀ ਲੜਾਈ 'ਚ ਮਾਰੇ ਗਏ ਸੀ ਪਹਿਲਾਂ ਖਿਆਲ ਸੀ ਸ਼ਾਇਦ ਉਹ ਬਣਨਗੇ ਰਾਜੇ ਲੇਕਿਨ ਉਹ ਮਾਰੇ ਗਏ ਮੁਲਤਾਨ ਦੀ ਲੜਾਈ ਵਿੱਚ ਉਹ ਜੇ ਕਮੀ ਰਹਿ ਗਈ ਕਿ ਇਹੋ ਜਿਹੇ ਜਿਹਨੂੰ ਅੱਗੋਂ ਜਾਨਸ਼ੀਨ ਬਣਾਉਣਾ ਹੁੰਦਾ ਹੈ ਆਪਣਾ ਸਕਸੈਸ ਬਣਾਉਣਾ ਹੁੰਦਾ ਹੈ ਤੁਸੀਂ ਉਹਨੂੰ ਰਾਈ ਅੱਜ ਨਹੀਂ ਭੇਜਦੇ ਯੂ ਕੀਪ ਦੈਮ ਕਲੋਜ਼ ਟੂ ਦੀ ਕੈਪੀਟਲ ਉਹਨਾਂ ਨੂੰ ਟ੍ਰੇਨ ਕਰਨਾ ਹੁੰਦਾ ਹੈ ਕਿਵੇਂ ਕਿਵੇਂ ਰਾਜਪਾਠ ਚਲਾਉਣਾ ਹੈਗਾ ਪਾਲਿਸੀ ਡਿਸੀਜਨ ਕਿਵੇਂ ਹੋਣੀ ਹੈ ਅੱਛਾ ਦੂਸਰੀ ਗੱਲ ਇਹ ਸੀਗੇ ਜਿਹੜੇ ਦੂਸਰੇ ਸਰਦਾਰ ਸੀਗੇ ਜਿਹਨਾਂ ਕੋਲ ਰਾਜ ਲਿਆ ਹੋਇਆ ਸੀ ਔਰ ਉਹਨਾਂ ਨੂੰ ਸਲਾਹਕਾਰ ਬਣਾਉਂਦੇ ਤਾਂ ਕਦੀ ਵੀ ਉਹਨਾਂ ਨੇ ਸਕਸੈਸਫੁਲ ਨਹੀਂ ਹੋਣ ਦੇਣਾ ਕਿਉਂਕਿ ਹਰ ਇੱਕ ਦੇ ਆਪਣੇ ਇੰਟਰਸਟ ਹੁੰਦੇ ਦੇਖੋ ਮੁਗਲ ਬਾਦਸ਼ਾਹ ਨੇ ਪੁੱਤਰਾਂ ਨੇ ਪਿਓ ਦੇ ਅੱਗੇ ਲੜਾਈ ਕੀਤੀ ਅਕਬਰ ਜਹਾਂਗੀਰ ਨੇ ਅਕਬਰ ਦੇ ਖਿਲਾਫ ਲੜਾਈ ਕਰੀ ਜਹਾਂਗੀਰ ਦੇ ਪੁੱਤਰਾਂ ਨੇ ਉਹਦੇ ਅਗੇਂਸਟ ਲੜਾਈ ਕਰੀ ਸ਼ਾਹਜਹਾਂ ਨੇ ਉਹਦੇ ਅਗੇਂਸਟ ਲੜਾਈ ਕਰੀ ਔਰੰਗਜ਼ੇਬ ਨੇ ਆਪਣੇ ਭਰਾ ਨੂੰ ਮਾਰਿਆ ਇਹ ਕੋਈ ਨਵੀਆਂ ਗੱਲਾਂ ਨਹੀਂ ਹੈਗੀਆਂ ਆਫਟਰ ਇਸਲਾਮ ਕਿਆ ਇਹ ਗੱਲਾਂ ਦੱਸਦਾ ਇਸਲਾਮ ਡਜ਼ਨਟ ਸੇ ਯੂ ਸ਼ੁੱਡ ਕਿਲ ਯੂਰ ਬ੍ਰਦਰ ਸ਼ੁੱਡ ਕਮ ਕਿੰਗ ਲੇਕਿਨ ਧਾਰਮਿਕ ਅਸੂਲ ਇੱਕ ਹੁੰਦੇ ਨੇ ਲੇਕਿਨ ਜੀ ਰਾਜਨੀਤੀ ਦੂਸਰੀ ਚੀਜ਼ ਹੈ ਤੁਸੀਂ ਰਾਜਨੀਤੀ ਨੂੰ ਠੀਕ ਹੈ ਕਹਿੰਦੇ ਅਸੀਂ ਧਰਮ ਬਿਨਾਂ ਰਾਜ ਨਹੀਂ ਚੱਲੇ ਰਾਜ ਬਿਨਾਂ ਧਰਮ ਨਹੀਂ ਚੱਲੇ ਹੈ ਰਾਜ ਬਿਨਾਂ ਧਰਮ ਰਾਜ ਕਾਮਾ ਬਿਨਾਂ ਧਰਮ ਨਹੀਂ ਚੱਲੇ ਹੈ ਕਹਿੰਦੇ ਹਾਂ ਲੇਕਿਨ ਹੁੰਦਾ ਨਹੀਂ ਅਸਾਰ ਉਹਦੀ ਵਰਲਡ ਲੜਾਈਆਂ ਹੁੰਦੀਆਂ ਰਹੀਆਂ ਆਪਸ ਕਾਂਸਪੀਰੇਸੀ ਹੁੰਦੀਆਂ ਰਹੀਆਂ ਇੰਗਲੈਂਡ ਦੇਖ ਲਓ ਯੂਰਪ ਦੇਖ ਲਓ ਤੇ ਹੁਣ ਇੱਥੇ ਕੀ ਪਿਆ ਹੁੰਦਾ ਅਮਰੀਕਾ 'ਚ ਆਪਸ ਚ ਲੜਾਈਆਂ ਹੁੰਦੀਆਂ ਨੇ ਪਾਰਟੀਆਂ ਲੜਦੀਆਂ ਫਿਰਦੀਆਂ ਜੋ ਜੋ ਵੀ ਹੋਇਆ ਹੈ ਉਹ ਇਸ ਵਾਸਤੇ ਹੋਇਆ ਹੈ ਕਿ ਇਹ ਰਾਜ ਬੜੇ ਸ਼ਾਰਟ ਟਾਈਮ ਰਾਜ ਰਿਹਾ ਔਰ ਇੱਕ ਬੜੇ ਅਨਯੂਜੁਅਲ ਸਰਕਮਸਟਾਂਸ ਦੇ ਵਿੱਚ ਮਹਾਰਾਜਾ ਬਣੇ ਅਗਰ ਇਹ ਹੁੰਦਾ ਕਿ ਸਾਰੇ ਜਿੰਨੇ ਸਰਦਾਰਾਂ ਕੋਲ ਲਈਆਂ ਸੀ ਆਪਣੇ ਇਕੱਠੇ ਹੋਏ ਸੀ ਉਹਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਕਾਨਫਰੰਸ ਕਰਦੇ ਵੀ ਹੁਣ ਅੱਗੋਂ ਠੀਕ ਹੈ ਮੇਰੀ ਸਿਹਤ ਖਰਾਬ ਹੋ ਰਹੀ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਉਹ ਆਪਸ ਵਿੱਚ ਕਹਿੰਦੇ ਅੱਛਾ ਕੌਣ ਅੱਗੋਂ ਰਾਜਾ ਬਣੂਗਾ ਰਾਜਿਆਂ 'ਚ ਰਾਜਾ ਕੋਈ ਬਣੂਗਾ ਇਹ ਇਟ ਇਜ਼ ਅ ਪਾਸੀਬਿਲਿਟੀ ਸ਼ੁੱਡ ਹੈਵ ਬੀਨ ਪਾਸੀਬਿਲਿਟੀ ਸ਼ੁੱਡ ਹੈਵ ਬੀਨ ਲੇਕਿਨ ਨਹੀਂ ਹੋਇਆ ਵਟ ਵਾਸ ਦ ਰੀਜ਼ਨ ਇਟ ਇਜ਼ ਗੈਸ ਵਰਕ ਦੈਟਸ ਵਾਟ ਵੀ ਟ੍ਰਾਈਂਗ ਟੂ ਐਕਸਪਲੋਰ ਕਿ ਵੀ ਜਿਹੜੇ ਉਹ ਇਟ ਇਜ਼ ਓਨਲੀ ਗੈਸ ਵਰਕ ਐਗਜ਼ੈਕਟਲੀ ਐਵਰੀਥਿੰਗ ਪਰ ਤੇ ਤੁਸੀਂ ਲੈਸਨ ਜਿਹੜੇ ਨੇ ਵੀ ਕੈਨ ਲਰਨ ਸਟਿਲ ਇਹ ਹੈ ਕਿ ਲੈਸਨ ਇਹ ਹੈ ਕਿ ਵੀ ਹੈਵ ਟੂ
not only win the people by war, but we have to win their hearts also. And that never happened. Thank you. Dr. Kulwinder Singh, ਤੁਹਾਡਾ ਕੀ ਵਿਚਾਰ ਨੇ? Anything you like to add to what you have heard so far? Unmute karo, apne aap ko unmute karo. Please unmute yourself. Yes, am I audible? Yes. अभी आवाज आ रही है जी? ठीक है. Yes. Thank you. हाँ जी, पिछली बारी जिहड़ी साडी डिस्कशन सी, कोई क्वेश्चन आया सी पिछली बारी विच कि राज बनाना धर्म चले हैं धर्म ना समझ ले मिले. पहला तो मैं ओहदे बारे अद्धा मिनट लेना चाहवांगा कि वह मेरे ख्याल मुताबक जिहड़ा ना संत सिपाही कंसैप्ट दा ही एक्सप्लेनेशन है. किसी ने भी दित्ती होवे एक्सप्लेनेशन, वह संत सिपाही कंसैप्ट नूं मतलब इनकरेज करता है कि जो संत है अगर नाल सिपाही भी नाल होवे तो इट इज बैटर, फिर ही पोलिटिकली स्टेबल हो सकता है. हुण असीं अज दे क्वेश्चन ते आ जांदे आ कि जेकर असीं गुरु इतिहास नूं लईए कि दस गुरुआं दे वेले छेवें पातशाह ने दसम पातशाह ने जंगा भी लड़ी है, नौवें पातशाह ने भी छेवें पातशाह दे वेले जंगा लड़ी है, लेकिन उहदे विच की सी कि जिहड़े कंसैप्ट हैगा सी राज ते योग दा, राजा रहना सी लेकिन योगी दे दौर राजयोग मानिया बस निर्वैर रतन दा. उस वेले जिहड़ा कंसैप्ट सी मेरी जिंदगी विच एक सवाल आया मैं जो अपना जॉब ज्वाइन किया इशारा देने वास्ते ही है, वो गल जिहड़ी चीज हैगी है, ते मैं एज ए गस्टर्ड अफसर जॉब ज्वाइन किया. मैं अमृत छकिया सी, अमृत छकन करके असी कोई ऐश प्रस्ती वाली बिल्कुल सिंपल सी जिंदगी बतीत करते सा, ते मैनू बड़े अपने नियर डियर्स कोलों एक कमेंट सुनने, बेबी यार तू डॉक्टर बन के गवाया, तू अफसर बन के गवाया. मेरे कहने का मतलब है कि लोगों का केवल जिंदा कि जिहड़ा राजा है जिहड़ा वड्डा बंदा है वह ऐशो प्रस्ती वाला होना चाहिए, जो सिंपल जीवन बतीत कर रहा तो वो राजे होने का फायदा ही कोई. शायद इन्हों चीजा करके ही महाराजा ने रणजीत सिंह ने भी जी मेजोरिटी खुश करने वास्ते ही शराब का विमनाइजेशन का जरा आसरा लाने शुरू करता है, दसन वास्ते कि मैं भी डिफरेंट ब्रीड हाँ, मेरे च राजे वाले सारे गुण ने. कई बार ये चीजा असी इसलिए भी यूज करते हो. राजा क्यों कहा जाता है? जनक जरा जिन्होंने जनक राजा कहते हैं ओद गल नहीं सी, उन्हें लोगों के प्रभाव थले आ गए, अपन आदत नहीं बदलिया. क्यों को दोनों चीजा सन, उदासी भी सी माया भी सी, गुरमुख माया भी उदासी. राजा जनक जी सो राजा जनक ही वाज ए प्योर रिलीजियस फैलो जिन्हें पूरे करैक्टर नूं मेंटेन करके राज किया, उन्हें करैक्टर नूं सैक्रीफाइस करके नहीं किया. वीर जी सुच्चा सिंह जी ने जिहड़ी गल की बहुत सोहनी गल है कि बाबा बंदा सिंह बहादुर ने भी राज किया लेकिन उन्हें कंप्रोमाइज करके राज नहीं किया. बाबा बंदा सिंह बहादुर ने पूरी तरह नाल जिहड़े सिखी असूलां दे पहरा दे के राज किया, कंप्रोमाइज नहीं किए. जिहड़ा कंप्रोमाइज है, कंप्रोमाइज कमजोरी का एक नाम है. जो तुम असूलों छड़ के कंप्रोमाइज करते हो, दो तरह के कंप्रोमाइज होंगे ने, एक होंगे ने असूल के अधीन कंप्रोमाइज, एक होंगे असूल छड़ के. मैं ही सोचता वा कि भावें असं बारह जिसनों सैकुलर कहने देखण तो सैकुलर सी, लेकिन हो सकता है जिस तरह सवाल है अंग्रेजा का डर, महाराज ने डोगरिया बाकी जन्या जगह दिती सी, वह भी शायद एक सिद्धांत के कंप्रोमाइज परे छड़ के ते डर दे मारे ही उन्होंने जगह दी होगी, क्योंकि राजे को पता होंगे कि मेरे को कितनी पावर है कि मैं अपने आप सिर ते ही एस्टैब्लिश कर सकूं. ते मैं महसूस करता वा कि जे महाराज ने सिख राज स्थापित किया तो उस सिख इमोशन सिखा ने गुरु इतिहास वेले कुर्बानियां बहुत कीतियां सी. बाबा बंदा सिंह बहादुर वेले बड़ा इतिहास सी, उस इतिहास नूं भी महाराज जी सिंह ने कैश किया, लेकिन सिखी नूं उच्चा चुकन दे विच जे कि महाराज का बहुत रोल है. इतिहास से बन गया कि सिख ने राज कीता है,
लेकिन सिखी उभारण असूलों उभारण महाराज जी का कोई बहुता वाला नजर नहीं आता। एज ए मैटर ऑफ फैक्ट ओ सगो डाउनफॉल हो गया, उदासियां दा टेक ओवर गुरुद्वारियां दा हो गया, उन्हां क्रीतियां शुरू हो गईयां, ते दूजे पासे जिहड़े सीगे सिखी सिधांतां दा गुरमता वगैरह बंद कर दिता, ते अकाल जिहड़े सीगे आप दीआं आदतां जिहड़ीआं ने ईवन बाद देखो किवें होर बहुत इहो जिहीआं चीज़ां कीतीआं गईआं जिन्हां दे नाल के अपने की कहते हैं कंवर नौनिहाल सिंह शादी होंगी है वह फिर होंगे आनंद कारज के थान है जी। तो इस तरह दिया मतलब जेडे दान जे बड़े बड़े दान जो उन्होंने कर्मचारी से उन्होंने उधर करवाए हिंदू मंदिरों सिखी दे एक गोल्डन टैंपल से सोना लवाता उसू असं बल्ले बल्ले कही जाने विच इज नाइस पर मुकाबले किन्ने ज्यादा गिणती दे दूजे हिंदू मंदिर वगैरह वाल दिते ने पैसे। Having said that, Dr. Mehran Singh, do you have any thoughts you want to add? Dr. Mehran Singh ji? Hello? Vaheguru ji ka khalsa, Vaheguru ji ki fateh ji. Vaheguru ji ki fateh ji. Haan ji. Haan ji, bahut dhanwad ji. Mere kol koi khaas te is vishay bare jehdi hagi aa additional information te nahi hai ji. Te main ik briefly koi search kar reha siga net de utte. ते एक कोई लेडी हैगी है अटवाल उस हिस्टोरियन है उसने तीन एस्पेक्ट जड़े ने वो अंपायर दे डाउनफॉल दे दसे सीगे ते वो मैं अच्छी तरह पढ़ भी नहीं सकिया। एक तो उन्हें मिस कैलकुलेशन कही है ते दूसरा उन्हें क्या है कि वुमेन प्रति जड़ा सीगा वो रेस्पेक्ट जड़ी हैगी है या वुमेन दा जड़ा मान बनदा सीगा वो मिसिंग सीगा ते तीसरा उन्हें ब्रिटिश दी जड़ी हैगी है रथलेसनेस जी कही है कि ब्रिटिश की जी समझो भी जिम्मे लड़ाइया हुई है तो कि उन्होंने धोखा ही किया ना अंपायर के नाल। मैं सगों रादर जानना चाहागा कि वूमेन जो मतलब जिम्मे महाराज दिया जी सी राणी सी या किस तरह कि उन्होंने मौका क्यों नहीं मिलया गया या ओदी जिहड़ी की है रिस्पैक्ट की जी है बाद दे विच क्यों नहीं हो पाई भी ए हाउ इज दैट कि की रीजन बनया कोई जे तो ए बारे कोई जानकारी तुसीं कोई ਸਾਂਝੀ ਕਰ ਸਕੋ ਜੀ। ਜਿਹੜੀ ਉਹ ਡਾਂਸਰ ਸੀਗੀ ਲੇਡੀ ਉਹਦਾ ਜ਼ਿਆਦਾ ਪ੍ਰਭਾਵ ਸੀ ਮਹਾਰਾਜ ਦੇ ਉੱਤੇ ਉਹਦਾ ਨਾਂ ਮੈਨੂੰ ਯਾਦ ਨਹੀਂ ਆ ਰਿਹਾ ਕੀ ਸੀਗਾ ਉਹਦੇ ਨਾਂ ਤੇ ਕੰਜਰੀ ਦਾ ਪੁੱਲ ਕਰਕੇ ਵੀ ਮਸ਼ਹੂਰ ਹੈਗਾ ਅੰਮ੍ਰਿਤਸਰ ਦੇ ਵਿੱਚ ਲਾਗੇ ਮੋਹਰਾਂ ਮੋਹਰਾਂ ਜ਼ਿਆਦਾ ਇਨਫਲੂਐਂਸ਼ਲ ਸੀ ਮਹਾਰਾਜ ਦੇ ਬਜਾਏ ਬਾਹਰ ਦੀਆਂ ਆਪਣੀਆਂ ਜਿਹੜੀਆਂ ਰੈਗੂਲਰ ਵਾਈਫ ਸੀਗੀਆਂ। ਨਹੀਂ ਨਹੀਂ ਮੇਰੇ ਕਹਿਣ ਦਾ ਭਾਵ ਹੈ ਜੀ ਹੋ ਸਕਦਾ ਇਹਦੇ ਚ क्योंकि मैं हुण अच्छी तरह पढ़िया नहीं वो आर्टिकल पूरा वो मेनली मैनूं उहदे च इह हिंट मिलदा है कि मतलब आफ्टर डैथ ऑफ महाराजा रणजीत सिंह जिहड़ा मतलब जिहड़ी वूमेन दी जिहड़ी हैगी सी राणियां विचों जिहड़ी महाराज दी राणी जिहड़ी अगे आई सीगी अपना की नाम है उहनां दा जिन्हां ने हिस्टरी दे विच बाद दे विच हाँ मतलब महाराज जिंदा नूं क्यों नहीं जिहड़ा स्टेटस जिहड़ा हैगा पूरा जिहड़ा उहो दित्ता गया बाद दे विच उसकी पावर क्यों नहीं मनिया गया। सो मे बी लाइक दैट होगा यही है कि वूमेन नूं अजे जिहड़ा एक्सेप्ट नहीं सी कीता जांदा एज ए रूलर या लाइक दैट इदां दी चीज़ां होणगियां विच। आई टेक अ मिनट टू से महाराणी जिंदा तो बड़ी सियाणी सी बड़ी पावरफुल सी अंग्रेज तो बड़े डरदे सी अंग्रेज तो बड़े डरदे सी भी ए तां रिवोल्ट क्रिएट कर दूगी तां द्वारा ते सिख राज ले आऊगी ए तो इहनूं तां कवर नौ निहाल सिंह तो भी दूर रखिया जांदा सी बाकी सिख राजां तों भी दूर रखिया जांदा सी दलीप सिंह तो हां जी हां दलीप सिंह तो भी लेकिन ओह दूजे पासे ਜਿਹੜੇ ਸੀਗੇ ਜਿਹੜੇ ਡੋਗਰੇ ਸੀਗੇ ਉਹ ਤਾਂ ਕਦੀ ਵੀ ਨਹੀਂ ਸੀ ਚਾਹੁੰਦੇ ਆਵੇ ਕਿਉਂਕਿ ਉਹਨਾਂ ਦੇ ਆਪਦੇ ਸੈਲਫ ਇੰਟਰਸਟ ਸੀ ਤੇ ਉਹ ਤਾਂ ਵੈਸੇ ਹੀ ਗੋਰਿਆਂ ਨਾਲ ਉਹਨਾਂ ਦੇ ਕੰਸਪਾਇਰੇਸੀ ਸੀਰੀਜ਼ ਇੰਨੀਆਂ ਚੱਲ ਰਹੀਆਂ ਨੇ ਕਿ ਗੋਰਿਆਂ ਨਾਲ ਉਹਨਾਂ ਦੇ ਇਸ ਤਰ੍ਹਾਂ ਦੇ ਸੰਬੰਧ ਸੀ ਉਹ ਤਾਂ ਚਾਹੁੰਦੇ ਸੀ ਵੀ ਸਿੱਖ ਸਕਾਂ ਤੇ ਹਾਰਨ ਤਾਂ ਕਿ ਉਹਨਾਂ ਨੂੰ ਰਾਜ ਭਾਗ ਮਿਲੇ ਤੇ ਗੋਰਿਆਂ ਵੀ ਉਹਨਾਂ ਨੂੰ ਇੱਕ ਤਰ੍ਹਾਂ ਜਿਵੇਂ ਜਗੀਰਦਾਰਾਂ ਜਿਹੜੇ ਵੀ ਜਿਸ ਤਰ੍ਹਾਂ ਆਮ ਅਸੀਂ ਸੁਣਦੇ ਹਾਂ ਜਗੀਰਦਾਰਾਂ ਮਿਲੀਆਂ ਨੇ ਤੇ ਉਹਨਾਂ ਨੂੰ ਵੀ ਕੁਛ ਮਿਲੇ ਦੈਟਸ ਆਲ ਦੇ ਹੈਵ ਦੇਅਰ ਓਨ ਸੈਲਫ ਇੰਟਰਸਟ। महाराणी जिंदा नोइंग शी वाज एबल एडमिनिस्ट्रेटर शी वाज फोरसाइटेड शी वाज फियर्स ओदियां राइटिंग्स पढ़ के देखो ओतों तां अंग्रेज बहुत चलदे सी।
she was considered as the only man in Punjab. Some people remark she was the only man in Punjab. Rani Jindanu. जिस तरह वो जेल चो निकल के भजी है वो कोई मामूली औरत नहीं सीगी शी वाज अ वेरी पावरफुल वुमन हां जी दैट इज ट्रू बिल्कुल एहो जा ही एस्पेक्ट है जी जड़ा मेरा ख्याल है कि इस चीज दे विच कवर करना नहीं गल हैगी है वी वुमन नो एज ए लीडर जड़ा यानी कि ब्रिटिश दी चलो वधीकी भी हैगी है लेकिन विद इन कम्युनिटी भी हो सकता है कि उनां नु इतनी एक्सेप्टेंस जड़ी हैगी है यार किस तरह कह रहे हो गुरदीप सिंह दे नाल तो ही तुसी महाराज जिंदा ही तुसी की सारी चौथे नंबर से ठीक है जो नाम से बहुत देर बाद आना क्योंकि पहला जेडे ਵੱਡੇ ਪੁੱਤਰ ਦਾ ਜਿਹੜਾ ਸਿਸਟਮ ਦੇ ਅਨੁਸਾਰ ਮਹਾਰਾਜੇ ਦੇ ਬੜੇ ਪੁੱਤਰ ਦਾ ਹੱਕ ਸਮਝ ਲਿਆ ਜਾਂਦਾ ਉਹ ਖੜਕ ਸਿੰਘ ਨੂੰ ਦਿੱਤਾ ਜਾਣਾ ਸੀ ਉਸ ਤੋਂ ਬਾਅਦ ਸ਼ੇਰ ਸਿੰਘ ਆਉਂਦਾ ਦੂਸਰਾ ਆਉਂਦਾ ਤੇ ਤਿੰਨਾਂ ਤੋਂ ਅਗਾਂਹ ਲੰਘ ਕੇ ਜਿਹੜੇ ਤਿੰਨੇ ਕਤਲ ਹੋ ਜਾਂਦੇ ਆ ਫਿਰ ਜਿਹੜਾ ਮਹਾਰਾਜਾ ਦਲੀਪ ਸਿੰਘ ਤੱਕ ਇਹ ਕਹਾਣੀ ਪਹੁੰਚਦੀ ਹੈ ਤੇ ਮਹਾਰਾਜਾ ਦਲੀਪ ਸਿੰਘ ਉਸ ਵੇਲੇ ਸੋਰੀ ਜੀ ਮੈਂ ਕਰ ਸਕਦਾ ਕਹਿ ਰਹੀ ਹਾਂ ਕਿ ਨਹੀਂ ਟਾਈਮ ਹਾਂਜੀ ਕਰੋ ਕਰੋ ਹਾਂਜੀ ਸੋ ਪੰਜ ਸਾਲ ਦਾ ਸੀ ਜਿੱਦਾਂ 18 ਸਤੰਬਰ 1843 ਪੰਜ ਸਾਲ ਦੀ ਉਮਰ ਹੈ ਜਿਸ ਵੇਲੇ ਇਹਨੂੰ ਜਿਹੜਾ ਰਾਜ ਦਿੱਤਾ ਗਿਆ ਜਿਹਨੂੰ ਅਫੀਸ਼ਲੀ ਦਿੱਤਾ ਗਿਆ ਰਾਜਾ ਮਹਾਰਾਜਾ ਦਲੀਪ ਸਿੰਘ ਨੂੰ ਪਰ ਹਾਲੇ ਨਾਬਾਲਗ ਹੋਣ ਕਰਕੇ ਤੇ ਉਸ ਵੇਲੇ ਜਿਹੜੇ ਅਸੰਧਾਂ ਵਾਲੀਏ ਤੇ ਮਜੀਠੀਏ ਇਹਨਾਂ ਨੇ ਵੀ ਚਾਲਾਂ ਦੇ ਵਿੱਚ ਇਹ ਵੀ ਆ ਗਏ ਅੰਗਰੇਜ਼ ਦੀਆਂ ਚਾਲਾਂ ਦੇ ਵਿੱਚ ਤੇ ਮੁਦਕੀ ਫਿਰੋਜ਼ ਸ਼ਾਹ ਬਦੋਵਾਲ ਅਲੀ ਆਲ ਇਹਦੀਆਂ ਲੜਾਈਆਂ ਹੋਈਆਂ ਉਹ ਤੋਂ ਬਾਅਦ ਸਭਰਾਵਾਂ ਦੀ ਲੜਾਈ ਹੋਈ ਧਰਵਾਵਾਂ ਦੀ ਲੜਾਈ ਦੇ ਵਿੱਚ ਲਾਲ ਸਿੰਘ ਤੇਜਾ ਸਿੰਘ ਇਹਨਾਂ ਨੇ ਧੋਖਾ ਦਿੱਤਾ ਇਹ ਗੁਲਾਬ ਸਿੰਘ ਵਰਗਿਆਂ ਦੇ ਚੱਕਰਾਂ ਦੇ ਵਿੱਚ ਆ ਕੇ ਤੇ ਸ਼ਾਮ ਸਿੰਘ ਅਟਾਰੀ ਵਰਗੇ ਜਿਹੜੇ ਉਹਨਾਂ ਨੇ ਸਿੱਖੀ ਦੀ ਰਾਜ ਕੋ ਲਾਜ ਲੱਖੀ ਉਹ ਰੱਖੀ ਉਸ ਵੇਲੇ ਲੜਕੇ ਸ਼ਹੀਦ ਹੋ ਕੇ ਸਭਰਾਵਾਂ ਦੀ ਲੜਾਈ ਦੇ ਵਿੱਚ ਤੇ ਉਹ ਮੈਦਾਨ ਮੈਂ ਦੇਖਿਆ ਹੋਇਆ ਜਿਸ ਸਭਰਾਵਾਂ ਦਾ ਜਿੱਥੇ ਲੜਾਈ ਹੋਈ ਸੀ ਤੇ ਉੱਥੇ ਹਾਲੇ ਵੀ ਖੜਾ ਉੱਥੇ ਉਹ ਤੋਂ ਬਾਅਦ ਤੁਸੀਂ ਦੇਖੋ ਕਿ ਮਹਾਰਾਣੀ ਜੀ ਜਿੰਦਾ ਨੂੰ ਪੁੱਤ ਦੇ ਨਾਲੋਂ ਨਿਖੇੜ ਕੇ ਸ਼ੇਖੂਪੁਰੇ ਦੇ ਕਿਲੇ ਦੇ ਵਿੱਚ ਕੈਦ ਕੀਤਾ ਅੰਗਰੇਜ਼ ਠੀਕ ਹੈ ਜੀ ਤੇ ਕੁਝ ਚਿਰ ਬਾਅਦ ਫਿਰ ਮਾਤਾ ਨੂੰ ਬਨਾਰਸ ਤੇ ਚਨਾਰ ਦੇ ਵਿੱਚ ਰੱਖਿਆ ਉੱਥੋਂ ਉਹਨੂੰ ਭੇਸ ਉਹ ਜਿਹੜੀ ਭੇਸ ਬਦਲ ਕੇ ਫਿਰ ਨੇਪਾਲ ਨਿਕਲ ਗਈ ਠੀਕ ਹੈ ਜੀ ਇਹ ਵੀ ਦੇਖੋ ਕਿੰਨੀ ਸਿਆਣੀ ਹੋਏਗੀ ਕਿ ਉੱਥੋਂ ਵੀ ਉਹਨਾਂ ਦੀ ਕੈਦ ਦੇ ਵਿੱਚੋਂ ਨਿਕਲ ਕੇ ਨੇਪਾਲ ਪਹੁੰਚੀ ਹੁਣ ਮਹਾਰਾਜਾ ਤੇ ਖਾਲਸਾ ਰਾਜ ਦੋਹਾਂ ਦਾ ਵਾਰਸ ਜਿਹੜਾ ਅੰਗਰੇਜ਼ ਰਹਿ ਗਿਆ ਕਿਉਂਕਿ ਉਹ ਉੱਥੋਂ ਭੱਜ ਗਈ ਹੈ ਠੀਕ ਹੈ ਜੀ ਮਹਾਰਾਜਾ ਜਿਹੜਾ ਨਾ ਉਹ ਉਹਦਾ ਜਿਹੜਾ ਵਾਰਸ ਆ ਦਲੀਪ ਸਿੰਘ ਦਾ ਉਹ ਅੰਗਰੇਜ਼ ਬਣ ਗਿਆ ਤੇ ਸਿੱਖ ਦੋਨੇ ਹੁਣ ਬਣ ਗਏ ਕਿਉਂਕਿ ਮਹਾਰਾਣੀ ਦੇ ਹੱਥ ਦੇ ਵਿੱਚੋਂ ਜਿਹੜੀ ਵਾਗਡੋਰ ਜੀ ਨਿਕਲ ਗਈ ਆ ਉਹ ਤੋਂ ਬਾਅਦ ਫਿਰ ਦੀਵਾਨ ਮੂਲ ਚੰਦ ਜਿਹੜਾ ਉਹ ਬਗਾਵਤ ਕਰ ਦਿੰਦਾ ਸ਼ਾਮ ਸਿੰਘ ਅਟਿਆਰੀ ਉਹਨੇ ਹਥਿਆਰ ਚੁੱਕੇ ਠੀਕ ਹੈ ਜੀ ਫਿਰ ਚੇਲਿਆਂ ਵਾਲੀ ਲੜਾਈ ਹੁੰਦੀ ਹੈ ਤੇ ਉਹਦੇ ਵਿੱਚ ਅੰਗਰੇਜ਼ ਜਿਹੜਾ ਪੂਰੀ ਤਰ੍ਹਾਂ ਹਾਰਦਾ ਚੇਲਿਆਂ ਵਾਲੀ ਲੜਾਈ ਦੇ ਵਿੱਚ ਤੇ ਉਸ ਤੋਂ ਬਾਅਦ ਨਾਲ ਹੀ ਤੁਸੀਂ ਦੇਖਦੇ ਆ ਕਿ ਜਦੋਂ ਗੁਜਰਾਤ ਦੇ ਮੈਦਾਨ ਦੇ ਵਿੱਚ ਪਹੁੰਚਦੇ ਆ ਤੇ ਉੱਥੇ ਜਿਹੜਾ ਹਥਿਆਰ ਤੇ ਸਾਜੋ ਸਮਾਨ ਪਹੁੰਚਦਾ ਨੀ ਪੂਰਾ ਉੱਥੇ ਫਿਰ ਅੰਗਰੇਜ਼ ਜਿਹੜਾ ਸਿੱਖ ਜਿਹੜੇ ਪੂਰੀ ਤਰ੍ਹਾਂ ਹਾਰਦੇ ਆ ਠੀਕ ਹੈ ਜੀ ਤੇ ਫਿਰ ਜਿਹੜਾ ਤੋਸ਼ਾਖਾਨਾ ਕੀਮਤੀ ਦੁੱਲਾ ਪਸਤਾਂ ਉਹ ਸਾਰੀਆਂ ਦੀਆਂ ਸਾਰੀਆਂ ਮਹਾਰਾਜੇ ਦੇ ਨਾਲ ਫਿਰ ਦਲੀਪ ਸਿੰਘ ਦੇ ਨਾਲ ਇੰਗਲੈਂਡ ਨੂੰ ਭੇਜ ਦਿੱਤੀਆਂ ਜਾਂਦੀਆਂ ਕਿ ਇਹਨੂੰ ਇੰਗਲੈਂਡ ਲੈ ਚਲੋ ਇੰਗਲੈਂਡ ਲੈ ਗਏ ਹੁਣ ਜਿਹੜਾ ਇਹਨਾਂ ਦੀ ਸੰਧੀ ਹੋਈ ਸੀ ਉਹ ਕਮਾਲ ਦੀ ਗੱਲ ਸੀਗੀ ਫਤਿਹਗੜ੍ਹ ਮਸੂਰੀ ਉੱਥੇ ਜਿਹੜੀ ਉਹਨੂੰ ਈਸਾਈ ਮਤ ਦੀ ਸਿੱਖਿਆ ਦਿੱਤੀ ਜਾਣੀ ਸ਼ੁਰੂ ਹੋ ਗਈ ਸੀ ਇੰਡੀਆ ਦੇ ਵਿੱਚ ਹੀ ਉਸ ਉਮਰ ਦੇ ਵਿੱਚ 5-6 ਸਾਲ ਦੀ ਉਮਰ ਦੇ ਵਿੱਚ ਤੇ ਉਹਦੇ ਸਾਹਮਣੇ ਸਿੱਖ ਧਰਮ ਨੂੰ ਮਖੌਲ ਕੀਤਾ ਜਾਂਦਾ ਸੀਗਾ ਜਿਸ ਤਰ੍ਹਾਂ ਹੁਣ ਜਿੱਦਾਂ ਲੋਕੀ ਕਹਿ ਦਿੰਦੇ ਆ ਭਾਲੂ ਜੇ ਲੱਗਦੇ ਆ ਸਿੱਖ ਉਹ ਹੁੰਦੇ ਨਾ ਇਸ ਤਰ੍ਹਾਂ ਦੀ ਗੱਲਾਂ ਕਰ ਕਰਕੇ ਦਲੀਪ ਸਿੰਘ ਦੇ ਸਾਹਮਣੇ ਸਿੱਖੀ ਦਾ ਜਿਹੜਾ ਮੌਜੂਦ ਆਇਆ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਭੈਰੋ ਵਾਲਾ ਇਹ ਤਾਂ ਭੈਰੋ ਵਾਲ ਦਾ ਸੰਧੀ ਨਾਮਾ ਹੈ ਜਿਹੜਾ ਦਲੀਪ ਸਿੰਘ ਦੇ ਸੰਬੰਧ ਦੇ ਵਿੱਚ ਹੁੰਦਾ ਤੇ ਉਹਦੇ ਅਨੁਸਾਰ ਇਹ ਕੀਤਾ ਗਿਆ ਸੀ ਫੈਸਲਾ ਕਿ 16 ਸਾਲ ਦੀ ਉਮਰ ਦੇ ਵਿੱਚ ਇਹਨੂੰ ਰਾਜ ਭਾਗ ਦੇ ਦਿਆਂਗੇ ਕਿਉਂਕਿ ਇੰਡੀਆ ਦੇ ਵਿੱਚ 16 ਸਾਲ ਦੀ ਉਮਰ ਦੇ ਵਿੱਚ ਬਾਲਗ ਸਮਝਿਆ ਜਾਂਦਾ ਬੱਚੇ ਨੂੰ ਉਸ ਵੇਲੇ ਠੀਕ ਹੈ ਜੀ 16 ਸਾਲ ਪੂਰੇ ਹੋਣ ਤੋਂ ਪਹਿਲਾਂ ਹੀ ਉਹਨੂੰ ਇੰਗਲੈਂਡ ਤੋਰ ਦਿੱਤਾ ਤੇ ਹੁਣ ਇੰਗਲੈਂਡ ਦਾ ਕਾਨੂੰਨ ਲਾਗੂ ਕਰ ਦਿੱਤਾ ਉਹਦੇ ਤੇ ਕਹਿੰਦੇ ਕਿ ਤੂੰ 18 ਸਾਲ ਦਾ ਹੋਏਗਾ ਤਾਂ ਰਾਜ ਦੇਵਾਂਗੇ ਕਿਉਂਕਿ ਇੰਗਲੈਂਡ ਦਾ ਰਾਜ ਉੱਥੇ ਕਹਿੰਦਾ 18 ਸਾਲ ਹੋਣਾ ਚਾਹੀਦਾ ਪਰ ਹੇਰਾ ਫੇਰੀ ਦੇਖਣੇ ਵਾਲੀ ਗੱਲ ਇਹ ਹੈ ਕਿ ਲਾਰਡ ਡਲਹੌਜ਼ੀ ਉਹਨੇ ਹੁਕਮ ਜਿਹੜਾ ਕੀਤਾ ਕਿ ਇਹਨੂੰ ਈਸਾਈ ਮਤ ਦੇ ਵਿੱਚ ਪ੍ਰਵੇਸ਼ ਕਰਵਾ ਦਿਓ ਉਹ ਕਿਹੜੀ ਉਮਰ ਤੇ ਕੀਤਾ ਉਹਦੇ ਵਾਸਤੇ ਬਾਲਗ ਨਾ ਬਾਲਗ ਦਾ ਕੋਈ ਚੱਕਰ ਨੀ ਰੱਖਿਆ ਗਿਆ ਉਹ 14-14.5 ਸਾਲ ਦੀ ਉਮਰ ਦੇ ਵਿੱਚ ਕਰ ਦਿੱਤਾ ਗਿਆ ਠੀਕ ਹੈ ਜੀ 14.5 ਸਾਲ ਦੀ ਉਮਰ ਦੇ ਵਿੱਚ ਉਹਨੂੰ ਬਾਲਗ ਕਰਾਰ ਦੇ ਕੇ ਈਸਾਈ ਬਣਾ ਦਿੱਤਾ ਜਾਂਦਾ 16 ਸਾਲ ਦੀ ਉਮਰ ਹੁੰਦੀ ਹੈ
ਤੇ ਇੰਡੀਆ ਦਾ ਕਾਨੂੰਨ ਉਹਦੇ ਤੋਂ ਹਟਾ ਕੇ ਇੰਗਲੈਂਡ ਦਾ ਲਾ ਦਿੱਤਾ ਜਾਂਦਾ ਕਿ ਨਹੀਂ 18 ਸਾਲ ਦਾ ਹੁੰਦਾ ਜੀ ਬਾਲਗ ਤੇ। ਇਸ ਤਰ੍ਹਾਂ ਜਿਹੜੀ ਹੇਰਾਫੇਰੀ ਹੁੰਦੀ ਗਈ ਹੈ। ਫਿਰ ਉਹ ਤੋਂ ਬਾਅਦ ਫਿਰ ਜਿਹੜਾ ਜਲੇ ਸ਼ਿਕਾਰ ਖੇਡਣ ਇੱਕ ਵੱਡਾ ਸ਼ਿਕਾਰ ਖੇਡਦੇ ਆ, ਉਹਨਾਂ ਨੂੰ ਫਿਰ ਜੀ ਕਲਕੱਤੇ ਭੇਜਿਆ ਗਿਆ। ਕਲਕੱਤੇ ਭੇਜਦੇ ਆ ਤੇ ਮਹਾਰਾਣੀ ਤੇ ਪੂਰਬੀ ਹੱਦ ਤੇ ਖੜੋ ਕੇ ਦੇਸ਼ ਵਾਸੀਆਂ ਨੂੰ ਆਵਾਜ਼ ਮਾਰਦੀ। ਠੀਕ ਹੈ ਜੀ, ਮਹਾਰਾਜਾ ਆਵਾਜ਼ ਮਾਰਦਾ, ਜੋ ਦੇਸ਼ ਵਾਸੀਆਂ ਨੂੰ ਆਵਾਜ਼ ਮਾਰਦਾ। ਉਸ ਵੇਲੇ ਵੀ ਦੇਖ ਲਓ ਕਿ ਸਿੱਖ ਫੌਜਾਂ ਜਿਹੜੀਆਂ ਆਪਣੇ ਸੈਮਸਨ ਹੋਟਲ ਸੀਗਾ ਉਹਦੇ ਸਾਹਮਣੇ ਕਲਕੱਤੇ ਆ ਕੇ ਖੜੀਆਂ ਹੋ ਗਈਆਂ ਸੀ ਇਹਦੇ ਹੱਕ ਦੇ ਵਿੱਚ ਕਿ ਆ ਜਾ ਤੂੰ ਸਾਡਾ ਰਾਜਾ ਆ ਤੇ ਅਸੀਂ ਤੈਨੂੰ ਐਕਸੈਪਟ ਕਰਦੇ ਹਾਂ ਆਪਣੇ ਰਾਜੇ ਦੇ ਤੌਰ ਤੇ। ਹੁਣ ਇੱਥੋਂ ਡਰਦਿਆਂ ਇੱਕਦਮ ਫਿਰ ਜਿਹੜਾ ਇਹਨਾਂ ਨੇ ਅੰਗਰੇਜ਼ਾਂ ਨੇ ਜਿਹੜਾ ਪੈਂਤਰਾ ਬਦਲ ਦਿੱਤਾ, ਇਹਨਾਂ ਨੇ ਬਦੋ ਬਦੀ ਇਹਨਾਂ ਦੋਨਾਂ ਨੂੰ ਫਿਰ ਵਾਪਸ ਇੰਗਲੈਂਡ ਭੇਜ ਦਿੱਤਾ ਸੀ ਇੱਥੋਂ। ਸਿੱਖ ਸਰਦਾਰਾਂ ਨੂੰ ਨਹੀਂ ਦਿੱਤਾ ਸੀ ਮਹਾਰਾਜੇ। ਉਸ ਤੋਂ ਬਾਅਦ ਫਿਰ ਜਿਹੜਾ ਤੁਸੀਂ ਜਾਣਦੇ ਹੋ ਕਿ ਮਤਲਬ ਇਸ ਤਰੀਕੇ ਦੇ ਨਾਲ ਨਾ ਹੌਲੀ ਹੌਲੀ ਟਾਈਮ ਟੂ ਟਾਈਮ ਜਿਹੜਾ ਹੁੰਦਾ ਗਿਆ। ਤੇ ਐਂਡ ਤੇ ਜਿਹੜਾ ਦਲੀਪ ਸਿੰਘ ਨੇ ਇਹਨਾਂ ਦੇ ਕੋਲੋਂ ਮੰਗ ਮੰਗੀ ਸੀ, ਉਹ ਕਹਿੰਦਾ ਕਿ ਮੈਨੂੰ ਰਾਜ ਭਾਗ ਨਹੀਂ ਚਾਹੀਦਾ, ਮੈਂ ਮੰਨ ਲੈਣਾ ਕਿ ਮੈਨੂੰ ਰਾਜਾ ਨਾ ਬਣਾਓ, ਮੈਂ ਤਖ਼ਤ ਨਹੀਂ ਮੰਗਦਾ, ਪਰ ਮੇਰੀ ਜਿਹੜੀ ਜੱਦੀ ਜਾਇਦਾਦ ਆ ਨਾ ਜਿਹੜੀ ਮੇਰੇ ਦਾਦੇ ਤੋਂ ਚੱਲੀ ਆ ਰਹੀ ਆ ਉਹ ਕਿਸੇ ਵੀ ਸਿੰਧੀ ਨਾਮੇ ਦੇ ਵਿੱਚ ਨਹੀਂ ਤੁਸੀਂ ਲਿਖੀ ਹੋਈ, ਵੀ ਉਹ ਮੈਨੂੰ ਦੇ ਦਿਓ, ਬਸ ਹੋਰ ਮੈਂ ਕੁਛ ਨਹੀਂ ਮੰਗਦਾ ਤੁਹਾਡੇ ਕੋਲੋਂ। ਲੇਕਿਨ ਇਹਨਾਂ ਨੇ ਉਹ ਵੀ ਨਹੀਂ ਦਿੱਤੀ। ਇਹਨਾਂ ਨੂੰ ਡਰ ਸੀਗਾ ਕਿ ਜੇ ਇਹ ਪੰਜਾਬ ਵਿੱਚ ਆ ਗਿਆ ਤੇ ਸਿੱਖ ਫੌਜਾਂ ਨੇ ਹੀ ਇਹਨੂੰ ਸਰਦਾਰ ਬਣਾ ਕੇ ਅੱਗੇ ਕਰਨਾ। ਇਸ ਚੀਜ਼ ਦੇ ਬਦਲੇ ਵੀ ਨਹੀਂ ਤੂੰ ਮੰਗ ਨਾ ਵਾਪਿਸ ਚਲਾ ਜਾ, ਇਹਨੂੰ 50,000 ਪੌਂਡ ਵੱਡੀ ਦੇਣੀ ਵੀ ਮੰਨੀ ਸੀ ਅੰਗਰੇਜ਼ ਨੇ। 50,000 ਪੌਂਡ ਉਸ ਵੇਲੇ ਵੱਡੀ ਦੇਣੀ ਮੰਨੀ ਸੀ ਕਿ ਵੀ ਤੈਨੂੰ ਅਸੀਂ ਇਹ ਦੇ ਦਿੰਦੇ ਪੈਸਾ ਵੀ ਤੂੰ ਜਾਇਦਾਦ ਨਾ ਮੰਗ ਤੇ ਇੰਡੀਆ ਦੇ ਵਿੱਚ ਨਾ ਜਾਣ ਦੀ ਗੱਲ ਕਰ। ਪਰ ਇਹਨੇ ਉਹ ਠੁਕਰਾ ਦਿੱਤੀ। ਪਰ ਫਿਰ ਤੁਸੀਂ ਦੇਖ ਲਓ ਕਿ ਉੱਧਰ ਹੀ ਉਹਦਾ ਅੰਤ, ਉੱਧਰ ਹੀ ਜਿਹੜਾ ਰਾਣੀ ਪੰਬਾਂ ਦੇ ਨਾਲ ਉਹਦਾ ਵਿਆਹ, ਉਸ ਤੋਂ ਬਾਅਦ ਉਹਦੇ 6-7 ਬੱਚੇ ਵੀ ਹੋਏ, ਉਹ ਵੀ ਇੱਕ ਇੱਕ ਕਰਕੇ ਉੱਧਰ ਹੀ ਇੰਗਲੈਂਡ ਦੇ ਵਿੱਚ ਹੀ ਖਤਮ ਹੋ ਗਿਆ। ਥੈਂਕ ਯੂ ਜੀ ਫਾਰ ਸ਼ੇਅਰਿੰਗ ਦਿਸ, ਦੈਟਸ ਐਨ ਇੰਪੋਰਟੈਂਟ ਪਾਰਟ ਵਿਚ ਆਈ ਵਾਸ ਨਾਟ ਅਵੇਅਰ ਆਫ। ਦੇਖੋ ਜਿਹੜੀਆਂ ਔਰਤਾਂ ਦੀ ਗੱਲ ਜਿੱਥੇ ਡਾਕਟਰ ਮਿਹਰਬਾਨ ਸਿੰਘ ਨੇ ਕੀਤੀ ਸੀ, ਮਹਾਰਾਜੇ ਤੋਂ ਪਹਿਲਾਂ ਤਾਂ ਮਹਾਰਾਜ ਦਾ ਰਾਜ ਜਿਹੜਾ ਬਣਿਆ ਉਹਦੀ ਜਿਹੜੀ ਸਦਾ ਕੌਰ ਸੀਗੀ ਉਹਦੀ ਮਦਰ ਇਨ ਲਾ, ਉਹਨੇ ਹੈਲਪ ਕੀਤੀ ਉਸਨੂੰ ਅਸਟੈਬਲਿਸ਼ ਕਰਨ ਦੀ। ਫਿਰ ਉਹਦੀ ਲੜਕੀ ਮਹਿਤਾਬ ਕੌਰ ਨਾਲ ਸ਼ਾਦੀ ਜਿਹੜੀ ਸੀਗੀ ਉਹਨੂੰ ਵੀ ਉਹਨਾਂ ਨੇ ਸਾਈਡ ਤੇ ਕਰ ਦਿੱਤਾ। ਫਿਰ ਖੜਕ ਸਿੰਘ ਦੀ ਵਾਈਫ ਦਾ ਨਾਮ ਚੰਦ ਕੌਰ ਸੀ, ਚੰਦ ਰਾਣੀ ਚੰਦ ਕੌਰ ਸੀ, ਸਮਥਿੰਗ ਲਾਈਕ ਦੈਟ, ਜਿਹਨੇ ਕਿ ਕਾਫੀ ਗੜਬੜ ਵਗੈਰਾ ਪੈਦਾ ਕੀਤੀ ਸੀ ਉਹਦੇ ਵਿੱਚ ਵੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਨੇ ਇਹ ਰਾਣੀ ਜਿੰਦਾ ਦੀ ਗੱਲ ਆ ਜਾਂਦੀ ਹੈ। ਆਈ ਡੋਂਟ ਰਿਮੈਂਬਰ ਇਨ ਬਿਟਵੀਨ ਹੋਰ ਕਿਹੜੀਆਂ ਔਰਤਾਂ ਹੋਣਗੀਆਂ ਸਿੱਖ ਰਾਜ ਦੇ ਵਿੱਚ ਇੰਪੋਰਟੈਂਟ ਐਟ ਦੈਟ ਟਾਈਮ। ਡਾਕਟਰ ਵਾਸੂ ਤੁਹਾਨੂੰ ਕੋਈ ਖਿਆਲ ਹੈ ਇਸ ਪਾਸੇ? ਰਾਣੀ ਜਿੰਦਾ ਬਾਰੇ ਇੱਕ ਪੁਆਇੰਟ ਇਹ ਹੈ ਕਿ ਉਹਦਾ ਸ਼ਹਿਰ ਭਰਾ ਸੀ ਜਵਾਹਰ ਸਿੰਘ, ਉਹ ਕਤਲ ਕਰਤਾ ਸੀ ਖਾਲਸੇ ਫੌਜ ਨੇ, ਸਾਜ਼ਿਸ਼ਾਂ ਦੇ ਵਿੱਚ ਉਹ ਕਤਲ ਹੋ ਗਿਆ। ਤੇ ਰਾਣੀ ਜਿੰਦਾ ਕਹਿੰਦੀ ਬਈ ਮੇਰਾ ਭਰਾ ਜਿਹਨੇ ਕਤਲ ਕੀਤਾ ਫੌਜ ਨੂੰ, ਮੈਂ ਤਾਂ ਇਹਨਾਂ ਨੂੰ ਦੇਖ ਲਾਂਗੀ ਇਸ ਖਾਲਸਾ ਫੌਜ ਨੂੰ, ਮੇਰੇ ਭਰਾ ਨੂੰ ਕਿਵੇਂ ਕਤਲ ਕੀਤਾ। ਉਹਨੇ ਖਾਲਸਾ ਫੌਜ ਦੀ ਅੰਗਰੇਜ਼ਾਂ ਦੇ ਨਾਲ ਲੜਾਈ ਸ਼ੁਰੂ ਕਰਵਾਤੀ, ਯਾਨੀ ਅੰਗਰੇਜ਼ਾਂ ਦੇ ਗੱਲ ਫਿਰ ਫੌਜ ਪੈ ਗਈ, ਲੜਾਈ ਸ਼ੁਰੂ ਕਰਵਾਤੀ ਤੇ ਉਧਰ ਫੌਜ ਜਿਹੜੀ ਹੈ ਕਾਫੀ ਖਤਮ ਹੋਈ। ਇਸ ਤਰ੍ਹਾਂ ਜਿੰਦਾ ਜਿਹੜੀ ਹੈ ਉਹ ਆਪਣੇ ਭਰਾ ਦੇ ਕਰਕੇ ਉਹਨੇ ਸਾਰੀ ਜਿਹੜੀ ਫੌਜ ਲੜਾਈਆਂ ਸ਼ੁਰੂ ਕਰਵਾਤੀਆਂ। ਇਹ ਪਰਸਨਲ ਇੱਕ ਉਹਦਾ ਪੁਆਇੰਟ ਜਿਹੜਾ ਹੈਗਾ ਇਹ ਜ਼ਿਕਰ ਕੀਤਾ ਗਿਆ। ਇਹਦਾ ਰਾਣੇ ਸ਼ਾਹ ਮੁਹੰਮਦ ਨੇ ਵੀ ਕਾਫੀ ਇਹਦੇ ਬਾਰੇ ਜ਼ਿਕਰ ਕੀਤਾ ਹੈ। ਨਾਲੇ ਵੱਡੀ ਗੱਲ ਇਹ ਹੈ ਬਈ ਦੇਖੋ ਸਭਰਾਵਾਂ ਦੀ ਜੰਗ ਬਾਰੇ 10 ਫਰਵਰੀ ਨੂੰ ਜੰਗ ਹੋਣੀ ਹੈ, 10 ਫਰਵਰੀ 1846 ਨੂੰ ਸਭਰਾਵਾਂ ਦੀ ਜੰਗ, ਤੇ 8 ਫਰਵਰੀ ਨੂੰ 2 ਦਿਨ ਪਹਿਲੇ ਇੱਕ ਸ਼ਮਸ਼ੋਦੀਨ ਕਸੂਰੀਆ ਉਹਦੇ ਰਾਹੀਂ ਜੰਗ ਦਾ ਨਕਸ਼ਾ ਅੰਗਰੇਜ਼ ਨੂੰ ਭੇਜ ਦਿੱਤਾ ਗਿਆ। ਤੇ ਤੇਜਾ ਸਿੰਘ ਕੁਝ ਘੰਟੇ ਪਹਿਲੇ ਸ਼ਾਮ ਸਿੰਘ ਅਟਾਰੀ ਕੋਲ ਆਇਆ ਬਈ ਖਾਲਸਾ ਦਰਬਾਰ ਦਾ ਫੈਸਲਾ ਇਹ ਹੈ ਬਈ ਤੁਸੀਂ ਜਦੋਂ ਵੀ ਪਹਿਲੀ ਗੋਲੀ ਚੱਲਣੀ ਹੈ ਸ਼ਾਮ ਸਿੰਘ ਜੀ ਤੁਸੀਂ ਨੱਸ ਜਾਣਾ। ਖਾਲਸਾ ਦਰਬਾਰ ਨੇ ਫੈਸਲਾ ਕੀਤਾ ਤੇ ਉਹ ਸ਼ਾਮ ਸਿੰਘ ਨੇ ਕਿਹਾ ਨਹੀਂ ਬਈ ਮੈਂ ਕੋਈ ਫੈਸਲਾ ਜਿਹੜਾ ਤੁਹਾਡਾ ਕੀਤਾ ਹੈ ਕੋਈ ਮੈਂ ਮੰਨਣਾ ਨਹੀਂ ਤੇ ਮੈਂ ਤੇ ਆਖਰੀ ਦਮ ਤੱਕ ਲੜਾਂਗਾ। ਤੇ ਉਹ ਫਿਰ ਸ਼ਾਹ ਮੁਹੰਮਦ ਨੇ ਉੱਥੇ ਲਿਖਿਆ ਆਈਆਂ ਪੜਤਣਾ ਬੀੜ ਕੇ ਤੋਪਖਾਨੇ ਅੱਗੋ ਸਿੰਘਾਂ ਨੇ ਪਾਸੜੇ ਮੋੜ ਛੁੱਟੇ ਮੇਵਾ ਸਿੰਘ ਤੇ ਮਾਖੇ ਖਾਂ ਹੋਏ ਹੋਏ ਇਕੱਠੇ ਤਿੰਨ ਫਰੰਗੀ ਦੇ ਮੋੜ ਛੁੱਟੇ ਸ਼ਾਮ ਸਿੰਘ ਸਾਰਾ
ਧਾਰੀ ਵਾਲੇ ਬਨ ਸ਼ਸਤਰੀ ਜੋੜ ਛੋੜ ਛੋੜ ਸ਼ਾਮ ਦੇ ਵਾਂਗ ਨਿੰਬੂਆਂ ਤੇਜਾ ਸਿੰਘ ਜਿਹੜਾ ਇਹ ਆਪਣੀ ਸੈਨਾ ਸਮੇਤ 16 ਫਰਵਰੀ 1846 ਨੂੰ 6 ਦਿਨ ਬਾਅਦ ਤੋਪ ਦਾ ਪਹਿਲਾ ਗੋਲਾ ਚੱਲਦਾ ਤੇ ਤੇਜਾ ਸਿੰਘ ਜਿਹੜਾ ਉਹ ਸੈਨਾ ਸਮੇਤ ਨੱਸ ਜਾਂਦਾ ਤੇ ਜਾ ਕੇ ਉਹ ਪੌੜੀਆਂ ਦਾ ਜਿਹੜਾ ਬੇੜੀਆਂ ਦਾ ਪੁੱਲ ਬਣਿਆ ਹੋਇਆ ਸੀ ਉਹ ਉਹਨੇ ਤੋੜ ਦਿੱਤਾ ਤਾਂ ਕਿ ਖਾਲਸਾ ਫੌਜ ਜਦੋਂ ਪਿੱਛੇ ਹਟੇਗੀ ਤੇ ਨਹਿਰ ਦੇ ਵਿੱਚ ਦਰਿਆ ਚ ਹੀ ਮਰ ਜਾਏਗੀ। ਇਸ ਤਰ੍ਹਾਂ ਫੌਜ ਨੇ 3 ਘੰਟੇ ਅੰਗਰੇਜ਼ਾਂ ਨਾਲ ਲੜਾਈ ਕੀਤੀ ਔਰ ਸ਼ਾਹ ਮੁਹੰਮਦ ਨੇ ਤੇਜਾ ਸਿੰਘ ਦੀ ਬੇਵਫਾਈ ਨੂੰ ਪੂਰਾ ਦੱਸਿਆ ਆਪਣੇ ਕਿੱਸੇ ਵਿੱਚ। ਉਹ ਕਹਿੰਦਾ ਤੇਜਾ ਸਿੰਘ ਸਰਦਾਰ ਪੁੱਲ ਵੱਢ ਦਿੱਤਾ, ਨੱਸ ਨਾ ਜਾਏ ਫੌਜ ਸਾਰੀ ਤੇ ਸ਼ਾਹ ਮੁਹੰਮਦ ਦਾ ਮਰਨ ਸ਼ਹੀਦ ਹੋ ਕੇ ਅਤੇ ਜਾਨ ਨਾ ਕਰਨਗੇ ਮੂਲ ਪਿਆਰੀ। ਇੱਕ ਲਾਈਨ ਵਿੱਚ ਖਾਲਸਾ ਫੌਜ ਦਾ ਕਰੈਕਟਰ ਔਰ ਇੱਕ ਲਾਈਨ ਦੇ ਵਿੱਚ ਤੇਜਾ ਸਿੰਘ ਦੀ ਬੇਵਫਾਈ। ਇਸ ਤਰ੍ਹਾਂ ਇਹ ਜਿਹੜੇ ਸਾਡੇ ਸਰਦਾਰ ਸੀਗੇ ਬਣਾਏ ਗਏ ਇਹਨਾਂ ਦੀਆਂ ਬੇਵਫਾਈਆਂ ਕਰਕੇ ਸਿੱਖ ਰਾਜ ਅੰਗਰੇਜ਼ ਬੈਠਾ ਸੀ ਖਾਕ ਦੀ ਤਰ੍ਹਾਂ, ਕਿਵੇਂ ਮੌਕਾ ਮਿਲੇ ਕਿਤੇ ਕਿਤੇ ਵੜੀਏ ਕਿਸ ਤਰ੍ਹਾਂ ਕਰੀਏ। ਉਹਨਾਂ ਦੀ ਚਾਲਾਂ ਬੜੀਆਂ ਜ਼ਬਰਦਸਤ ਸਨ, ਸੋ ਰਾਜ ਨਹੀਂ ਚੱਲ ਸਕਿਆ। ਹਾਂਜੀ ਹਾਂਜੀ ਗਿਆਨ ਧਰਮ ਸਿੰਘ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਨਾ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿਉਂਕਿ ਮੈਂ ਇਹਦੇ ਬਾਰੇ ਪੜ੍ਹਿਆ ਵੀ ਆ ਤੇ ਮੈਂ ਸੁਣਿਆ ਵੀ ਹਾਂ ਦੀਵਾਨ ਚ ਬੈਠ ਕੇ ਵੀ ਜਿਹੜਾ ਮਹਾਰਾਣੀ ਜਿੰਦਾਂ ਤੇ ਇਲਜ਼ਾਮ ਓਦਾਂ ਹੀ ਲਾਏ ਜਾਂਦੇ ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਪਰ ਲਾਏ ਗਏ ਬਦਨਾਮ ਕਰਨ ਲਈ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਹਾਂ, ਡਾਕਟਰ ਸਾਹਿਬ ਜੀ ਸਪਸ਼ਟ ਕਰਿਓ ਵੀ ਜੇ ਮਹਾਰਾਣੀ ਜਿੰਦਾ ਜਿਹੜੀ ਆਪਣੇ ਭਰਾ ਦੇ ਕਤਲ ਦੇ ਕਰਕੇ ਫੌਜ ਸਿੱਖ ਫੌਜਾਂ ਨੂੰ ਅੰਗਰੇਜ਼ਾਂ ਨਾਲ ਲੜਾ ਕੇ ਮਰਵਾਉਣਾ ਚਾਹੁੰਦੀ ਸੀ ਤੇ ਆਪਣਾ ਰਾਜ ਕਿਹੜੀ ਫੌਜ ਦੇ ਆਸਰੇ ਕਰਨਾ ਸੀ ਉਸਨੇ? ਹਾਂਜੀ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਹਾਂਜੀ ਫਿਰ ਇੱਕ ਗੱਲ ਹੋਰ, ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਚਿੱਠੀ ਲਿਖੀ ਆ ਮਹਾਰਾਣੀ ਜਿੰਦਾ ਨੇ ਵੀ ਬਦਨਾਮ ਹੋ ਗਏ ਨੇ ਆਪਣੇ ਹੀ, ਧੋਖਾ ਕਰ ਗਏ ਡੋਗਰੇ ਜਿਨ੍ਹਾਂ ਦੇ ਹੱਥ ਦਲੀਪ ਸਿੰਘ ਦੀ ਬਾਂਹ ਫੜਾਈ ਮਹਾਰਾਜਾ ਰਣਜੀਤ ਸਿੰਘ ਨੇ, ਉਹ ਬੇਈਮਾਨ ਹੋ ਗਏ ਨੇ ਤੇ ਇਸ ਕਰਕੇ ਹੁਣ ਇਹ ਜਿਹੜੀ ਮਹਾਰਾਜੇ ਦੀ ਪੱਗ ਜਿਹੜੀ ਉਹਦੀ ਲਾਜ ਤੂੰ ਰੱਖ ਸਕਦਾ ਆ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਆਉਂਦਾ ਮੈਦਾਨ ਚ, ਤੇਜਾ ਸਿੰਘ ਹੋਰੀ ਤੇ ਪੁੱਲ ਵੱਢਦੇ ਨੇ, ਉਹ ਭੱਜ ਜਾਂਦੇ ਆ ਫੌਜਾਂ ਲੈ ਕੇ। ਸ਼ਾਮ ਸਿੰਘ ਅਟਾਰੀ ਕਿਹੜੀ ਫੌਜ ਦੇ ਨਾਲ ਲੜ ਰਿਹਾ? ਉਹ ਕਿਹੜੀ ਫੌਜ ਸੀ ਜਿਹੜੀ ਅੰਗਰੇਜ਼ਾਂ ਨਾਲ ਲੜ ਰਹੀ? ਤਾਂ ਕਰਕੇ ਨਾ ਮਹਾਰਾਣੀ ਜਿੰਦਾਂ ਜਿਹੜੀ ਆ ਬਹੁਤ ਸਿਆਣੀ ਵਫ਼ਾਦਾਰ ਸੀਗੀ, ਉਹਦੀ ਪੇਸ਼ ਨਹੀਂ ਜਾਣ ਦਿੱਤੀ ਇਹਨਾਂ ਡੋਗਰਿਆਂ ਨੇ। ਅੰਗਰੇਜ਼ਾਂ ਨੇ ਵੀ ਧੋਖੇ ਕੀਤੇ ਆ, ਸੰਧੀਆਂ ਸਾਰੀਆਂ ਤੋੜੀਆਂ ਨੇ, ਪੈਰ ਪੈਰ ਤੇ ਧੋਖੇ ਕੀਤੇ ਨੇ ਤੇ ਡੋਗਰਿਆਂ ਨੇ ਤੇ ਹੱਦ ਹੀ ਕਰ ਦਿੱਤੀ ਨਾ। ਇਹਨਾਂ ਕ੍ਰਿਤਕਾਂ ਤੇ ਸ਼ਾਇਦ ਕੋਈ ਦੁਨੀਆਂ ਤੇ ਹੋਇਆ ਹੀ ਨਹੀਂ। ਹਾਂਜੀ, ਇਹ ਡੋਗਰਿਆਂ ਦਾ ਜਿਹੜਾ ਸੀ ਨਾ ਗਾਈਡ ਜਿਹੜਾ ਇਹਨਾਂ ਨੂੰ ਦਿੰਦਾ ਸੀ, ਉਹ ਪੰਡਲਾ ਜੱਲਾ ਸੀ ਇਹਨਾਂ ਦਾ ਲੀਡਰ ਉਧਰਲੇ ਪਾਸੇ ਜੰਮੂ ਦੇ ਵਿੱਚ, ਜਿਹੜਾ ਸਾਰੇ ਚੀਜ਼ਾਂ ਸਮਝਾਉਂਦਾ ਸੀ ਵੀ ਕਿਵੇਂ ਤੁਸੀਂ ਇਹਨਾਂ ਨੇ ਧੋਖੇਬਾਜ਼ੀ ਕਰਨੀ ਹੈ। ਪਰ ਜਦੋਂ ਇਨ ਦਾ ਐਂਡ ਆਪਾਂ ਹੁਣ ਐਂਡ ਤੇ ਆ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਸਬਕ ਇਹੀ ਮਿਲਦਾ ਕਿ ਵੀ ਜਿਹੜੀ ਬੇਵਫਾਈ ਆ, ਜਿਹੜਾ ਬਿਟਰੇਅਲ ਆ, ਕਿੰਨੇ ਕਈ ਕਾਰਨਾਂ ਕਰਕੇ ਹੋਇਆ। ਪਰ ਸਭ ਤੋਂ ਵੱਡਾ ਸਬਕ ਜਿਹੜਾ ਸਾਨੂੰ ਇੱਥੋਂ ਮਿਲਣਾ ਇਹ ਚਾਹੀਦਾ ਕਿ ਵੀ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਸਾਨੂੰ ਜਿਹੜੇ ਸਿੱਖ ਸਿਧਾਂਤਾਂ ਦੇ ਲੀਡਰ ਨਹੀਂ ਚੱਲਦੇ, ਉਹਨਾਂ ਨੂੰ ਕਦੇ ਵੀ ਅੱਗੇ ਨਹੀਂ ਲੈ ਕੇ ਆਉਣਾ। ਜੇ ਸਾਡੀ ਕਾਮਯਾਬੀ ਹੋ ਸਕਦੀ ਆ ਤਾਂ ਸਾਡੇ ਸਿਧਾਂਤਿਕ ਜਿਹੜੇ ਨੇ ਤਰੀਕੇ ਉਹਨਾਂ ਦੇ ਉੱਤੇ ਹੀ ਹੋ ਸਕਦੀ ਆ। ਅਦਰਵਾਈਜ਼ ਜਦੋਂ ਦੂਜਿਆਂ ਨੂੰ ਇੰਨਾ ਹੀ ਜੇ ਸਾਂਝੀ ਵਾਲਤਾ ਦਾ ਰੀਜ਼ਨ ਹੈ ਤਾਂ ਇਹਨੂੰ ਨਾਲ ਜੋੜ ਲਿਆ ਉਹਨੂੰ, ਜਿਵੇਂ ਗੁਰਦੁਆਰਿਆਂ ਦੀਆਂ ਕਮੇਟੀਆਂ ਵੀ ਕਈ ਵਾਰੀ ਕਹਿੰਦੀਆਂ ਨੇ ਉਹ ਸੰਗਤ ਵਧਾਉਣ ਦੇ ਲਈ ਤੁਸੀਂ ਉਹ ਜਿਹੜੇ ਮੋਨੇ ਬੰਦੇ ਉਹਨਾਂ ਨੂੰ ਵੀ ਬਣਾ ਲਓ ਪ੍ਰੈਜੀਡੈਂਟ ਬਣਾ ਦਿਓ, ਜੇ ਕੋਈ ਮੁਸਲਮਾਨ ਉਹਨੂੰ ਵੀ ਲੈ ਆਓ ਉਹਨੂੰ। ਉਹਨਾਂ ਦੀ ਕੀ ਸ਼ਰਧਾ ਹੈ? ਉਹਨਾਂ ਦੇ ਜਿਹੜੇ ਬੰਦਿਆਂ ਦਾ ਆਪਣਾ ਹੀ ਕੁਛ ਨਹੀਂ ਹੈ, ਉਹਨਾਂ ਨੇ ਸਾਡੇ ਜਿਹੜੀ ਪੰਥਕ ਰਵਾਇਤਾਂ ਕਿਵੇਂ ਕਰਨਾ? ਇਸੇ ਤਰ੍ਹਾਂ ਜੇ ਅਸੀਂ ਪੰਥਕ ਰਾਜ ਚਾਹੁੰਦੇ ਹਾਂ ਜਾਂ ਅਸੀਂ ਚਾਹੁੰਦੇ ਹਾਂ ਸਾਡੀ ਸਕਸੈਸ,
ਸਾਨੂੰ ਸਿੱਖ ਕੌਮ ਦੇ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਟ੍ਰੇਨ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ, ਨਾ ਕਿ ਅਸੀਂ ਦੂਜਿਆਂ ਦੇ ਨਾਲ ਜੋੜ ਮੇਲ ਕਰਕੇ ਪ੍ਰਾਈਮਰੀਲੀ ਉਹਨਾਂ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਉਹਨਾਂ ਦੇ ਗੁਲਾਮ ਬਣਾਈਏ। ਕੀ ਵਿਚਾਰ ਹੈ ਤੁਹਾਡਾ ਇਸ ਬਾਬਤ? ਆਮ ਸਿੱਖ ਸੰਗਤ ਹੈ ਉਹ ਤਾਂ ਗੁਰੂ ਦੇ ਸਿਧਾਂਤਾਂ ਦੇ ਵਿੱਚ ਆਮ ਸਿੱਖ ਸੰਗਤ ਚੱਲਦੀ ਰਹਿੰਦੀ ਹੈ, ਸੇਵਾ ਸਿਮਰਨ ਇਹ ਜਿਹੜੀਆਂ ਖੁਦਗਰਜ਼ੀਆਂ ਤੋਂ ਪੂਰ ਰਹਿੰਦੀ ਹੈ, ਸੇਵਾ ਸਿਮਰਨ ਦੇ ਵਿੱਚ ਜੁਟੀ ਰਹਿੰਦੀ। ਆਮ ਸਿੱਖ ਸੰਗਤ ਗੁਰੂ ਦੇ ਨੇੜੇ ਰਹਿੰਦੀ ਹੈ, ਪਰ ਜਿਹੜੇ ਲੀਡਰ ਹੁੰਦੇ ਨੇ ਉਹ ਆਮ ਇੱਕ ਆਪਣੀ ਧਰਮ ਦੇ ਪਰ ਬੁਰਕੇ ਪਾ ਕੇ ਤੇ ਜਦੋਂ ਆਉਂਦੇ ਨੇ ਉਦੋਂ ਸਿੱਖ ਸੰਗਤ ਇਹਨਾਂ ਨੂੰ ਪਛਾਣ ਜਾਂਦੀ ਹੈ, ਕਿਉਂਕਿ ਸਿੱਖ ਸੰਗਤ ਨੂੰ ਕੋਈ ਪਦਵੀਆਂ ਦੀ ਲੋੜ ਨਹੀਂ, ਉਹ ਤਾਂ ਸੰਗਤ ਹੈ। ਉੱਥੇ ਤਾਂ ਸਿਰਫ ਪਿਆਰ ਔਰ ਪ੍ਰੇਮ ਔਰ ਸੇਵਾ ਤੇ ਸਿਮਰਨ ਔਰ ਕੁਰਬਾਨੀ ਦੀ ਜ਼ਿਕਰ ਹੈ। ਜਦੋਂ ਜਿਹੜੀ ਕੌਮ ਦੀ ਲੀਡਰਸ਼ਿਪ ਹੈ ਕੁਰਬਾਨੀ ਤੋਂ ਮੂੰਹ ਮੋੜਦੀ ਹੈ ਤੇ ਆਪਣੀ ਖੁਦਗਰਜ਼ੀ ਮਾਇਆ ਦੇ ਚੱਕਰ 'ਚ ਆ ਜਾਂਦੀ ਹੈ, ਉਦੋਂ ਸਿੱਖ ਸੰਗਤ ਇਹਨਾਂ ਕੋਲ ਨਾਰਾਜ਼ ਹੋ ਜਾਂਦੀ ਹੈ। ਹੁਣ ਕਿਉਂ ਨਾ ਇਹਨਾਂ ਨੂੰ ਵੋਟਾਂ ਪਈਆਂ? ਇਸੇ ਕਰਕੇ, ਕਿਉਂਕਿ ਬਿਜ਼ਨਸਮੈਨ ਬਣ ਗਏ, ਇਹ ਟਰਾਂਸਪੋਰਟਰ ਬਣ ਗਏ, ਇਹਨਾਂ ਨੇ ਮਹਿਲ ਸਾਰਨੇ ਸ਼ੁਰੂ ਕਰਤੇ। 7 ਏਕੜ ਜ਼ਮੀਨ ਸੀ, 7,000 ਏਕੜ ਜ਼ਮੀਨ ਤੇ ਹੀ ਚਲਾ ਗਿਆ ਬਾਦਲ ਫੈਮਿਲੀ, 7,000 ਏਕੜ। ਉਹ ਗੱਲ ਤੁਹਾਡੀ ਠੀਕ ਹੈ ਡਾਕਟਰ ਸਾਹਿਬ, ਪਰ ਗੱਲ ਇਹ ਆ ਕਿ ਬਈ ਜਿਹੜਾ ਸਾਡੇ ਇਸ ਕਰਕੇ ਉਹ ਨਾਰਾਜ਼ ਹੋ ਗਏ, ਜਿਹੜੀ ਸਾਡੀ ਗਲੂ ਆ ਨਾ ਜਿਹੜੀ ਸਾਨੂੰ ਇਕੱਠੀ ਰੱਖਦੀ ਆ ਉਹ ਸਾਡੀ ਗੁਰਬਾਣੀ ਤੇ ਗੁਰ ਇਤਿਹਾਸ ਦੇ ਨਾਲ ਜਿਹੜੀ ਹੈ ਨਾ ਕੇਅਰਫੁਲ ਸਟੱਡੀ ਜਿਹੜੀ ਆ ਉਹੀ ਰੱਖਦੀ ਹੈ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਦੇ ਆਪਣੇ ਗੁਰਦੁਆਰਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ, ਤੇ ਜਿਹੜੀ ਨਵੀਂ ਲੀਡਰਸ਼ਿਪ ਆ ਉਹ ਕਿੱਥੋਂ ਪੈਦਾ ਹੋਣੀ ਹੈ? ਨਵੀਂ ਲੀਡਰਸ਼ਿਪ ਪੈਦਾ ਕਰਨ ਦੇ ਲਈ ਜ਼ਰੂਰ ਇਹ ਆ ਘਰ ਘਰ ਅੰਦਰ ਧਰਮਸ਼ਾਲ ਬਣੇ, ਜੋ ਗੁਰੂ ਨਾਨਕ ਸਾਹਿਬ ਪੰਜ ਪਿਆਰਿਆਂ ਦਾ ਸਿਧਾਂਤ ਜਿਹੜਾ ਉਹ ਸਾਹਮਣੇ ਲਿਆਂਦਾ ਜਾਏ ਤੇ ਜਿਹੜਾ ਇੱਕ ਵਨ ਮੈਨ ਸ਼ੋ ਹੈ ਉਹ ਖਤਮ ਕੀਤਾ ਜਾਏ। ਹੁਣ ਵੀ ਵੈਸੇ ਹੈਗਾ, ਹੁਣ ਸਰਬੱਤ ਖਾਲਸਾ ਜਦੋਂ ਬੁਲਾਇਆ ਜਾਂਦਾ ਤੇ ਸਰਬੱਤ ਖਾਲਸੇ ਦੇ ਅਕਾਲ ਤਖ਼ਤ ਦੇ ਜਥੇਦਾਰ ਹੋਰ ਹੁੰਦੇ ਨੇ ਤੇ ਦੂਜਿਆਂ ਦੇ ਜਥੇਦਾਰ ਹੋਰ ਹੁੰਦੇ ਨੇ, ਉਹ ਸਰਬੱਤ ਖਾਲਸੇ ਨੂੰ ਮੰਨਣਾ ਚਾਹੀਦਾ ਇਹਨਾਂ ਨੂੰ। ਇਹ ਮੰਨਦੇ ਨਹੀਂ, ਇਹ ਸਿਰਫ ਆਪਣੇ ਚਲੇ ਰਹਿੰਦੇ, ਦੋ ਗਰੁੱਪ ਬਣ ਜਾਂਦੇ ਨੇ ਤੇ ਗਰੁੱਪ ਜਿੱਥੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਪਿੱਛੇ ਹਟ ਜਾਂਦੇ। ਥੈਂਕ ਯੂ ਹਰਮਿੰਦਰ। ਐਨੀ ਆਈਡੀਆ? ਵੀ ਆਰ ਰਨਿੰਗ ਆਊਟ ਆਫ ਟਾਈਮ, ਯੂ ਲਾਈਕ ਟੂ ਐਡ ਓਵਰ ਹੇਅਰ ਹਾਉ ਵੀ ਕੈਨ ਹੈਵ ਅ ਨਿਊ ਲੀਡਰਸ਼ਿਪ ਜਿਹੜੀ ਸਾਡੀ ਹੈ ਪੰਥਕ ਪਿਆਰ ਵਾਲੀ ਹੋਵੇ, ਨਾ ਕਿ ਕੁਨਵਾ ਪਰਵਰੀ ਵਾਲੀ ਹੋਵੇ? ਹਾਉ ਡੂ ਵੀ ਕ੍ਰੀਏਟ ਇਟ? ਦੈਟ ਚੈਰਿਟੀ ਬਿਗੇਨਸ ਐਟ ਹੋਮ। ਇਹ ਤਾਂ ਸਾਨੂੰ ਇੰਡੀਵਿਜੁਅਲੀ ਹਰਮਿੰਦਰ ਸਿੰਘ ਨੂੰ ਆਪਣੇ ਆਪ ਤੇ ਕੰਮ ਕਰਨ ਦੀ ਲੋੜ ਆ, ਆਪ ਤੇ ਆਪਣੇ ਪਰਿਵਾਰ ਤੋਂ ਆਪਦੇ ਸਰਕਲ ਦੇ ਵਿੱਚੋਂ, ਸਰਕਲ ਦੇ ਵਿੱਚ ਆਪਦੀ ਆਰਗੇਨਾਈਜੇਸ਼ਨ ਐਸੋਸੀਏਸ਼ਨ ਜਿਹਦੇ ਨਾਲ ਤੁਸੀਂ ਜੁੜੇ ਹੋਏ ਹੋ ਉਹਦੇ ਵਿੱਚ, ਤੇ ਇਸ ਤਰ੍ਹਾਂ ਵਾਈਡਰ ਕਮਿਊਨਿਟੀ। ਸੋ ਇਸ ਤਰ੍ਹਾਂ ਹੀ ਆਈ ਥਿੰਕ ਸਿੱਖੀ ਸਿਧਾਂਤਾਂ ਤੇ ਸਾਨੂੰ ਆਪ ਪਹਿਰਾ ਦੇਣ ਦੀ ਲੋੜ ਆ, ਆਪਣਾ ਸਦਾਚਾਰਕ ਜੀਵਨ ਉੱਚਾ ਚੱਕਣ ਦੀ ਲੋੜ ਹੈ। ਪਰ ਜਿੱਥੋਂ ਤੱਕ ਜਿਵੇਂ ਵਾਸੂ ਸਾਹਿਬ ਨੇ ਕਿਹਾ ਸੀ, ਉਹ ਸਾਰੇ ਹੁਣ ਲੀਡਰਸ਼ਿਪ ਬਦਲੀਏ, ਪਿੱਛੇ 50 ਸਾਲਾਂ 'ਚ 60 ਸਾਲਾਂ 'ਚ ਬਦਲਾ, ਉਹਨਾਂ ਨੇ ਇੰਨਾ ਗੰਦ ਪਾਇਆ ਸੀ। ਆਈ ਥਿੰਕ ਵੀ ਡਿਜ਼ਰਵ ਦਾ ਲੀਡਰਸ਼ਿਪ ਬਿਕਾਜ਼ ਪੀਪਲ ਸੋਲਡ ਦੇ ਰਾਈਟ ਟੂ ਵੋਟ, ਜਿਹੜੀ ਡੈਮੋਕਰੈਟ ਸੈਟਅਪ ਦੇ ਵਿੱਚ ਫਾਰ ਬੋਤਲਾਂ ਪਿੱਛੇ ਜਾਂ ਪੈਸੇ ਪਿੱਛੇ ਹੋਈ। ਅਗੇਨ ਬੈਕ ਕਮਸ ਬੈਕ ਟੂ ਸਾਡੇ ਖੁਦ ਦੇ ਵਿੱਚ ਹੀ, ਜਦੋਂ ਸਦਾਚਾਰਕ ਜੀਵਨ ਦੀ ਘਾਟ ਹੋਵੇ ਤੇ ਫਿਰ ਦੈਨ ਵੀ ਮੇਕ ਦੋਜ਼ ਕੰਪਰੋਮਾਈਜ਼। ਲੀਡਰ ਤਾਂ ਉਹੀ ਬਣਨੇ ਆ ਨਾ, ਲੀਡਰ ਲੋਕ ਹੀ ਚੁਣਦੇ ਆ, ਜਿਹੋ ਜਿਹੇ ਲੋਕ ਹੁੰਦੇ ਉਹੋ ਜਿਹੇ ਉਹਨਾਂ ਨੂੰ ਲੀਡਰ ਮਿਲ ਜਾਣੇ ਨੇ। ਸੋ ਇਹਦੇ ਕਰਕੇ ਤੁਸੀਂ ਇਕੱਲੇ ਲੀਡਰਾਂ ਨੂੰ ਵੀ ਬਲੇਮ ਨਹੀਂ ਕਰ ਸਕਦੇ, ਤੁਹਾਨੂੰ ਜਿਹੜਾ ਗ੍ਰਾਸ ਰੂਟ ਆਪਣੇ ਆਪ ਨੂੰ ਬਲੇਮ ਪਹਿਲਾਂ ਪ੍ਰੂਵ ਕਰਨ ਦੀ ਲੋੜ ਹੈ। ਆਪਣੇ ਮਨਦੀਪ ਸਿੰਘ ਜੀ, ਤੁਹਾਡਾ ਕੀ ਵਿਚਾਰ ਹੈ, ਕਿਸ ਤਰ੍ਹਾਂ ਨਵੀਂ ਲੀਡਰਸ਼ਿਪ, ਤਾਂ ਕਿ ਫਿਊਚਰ ਦੇ ਵਿੱਚ ਨਵੀਂ ਲੀਡਰਸ਼ਿਪ ਜਿਹੜੇ ਪੰਥਕ ਪਿਆਰ ਵਾਲੀ ਹੋਵੇ, ਕੀ ਕਰਨਾ ਚਾਹੀਦਾ ਇਹਦੇ ਵਾਸਤੇ? ਯਾਨੀ ਕਿ ਕਿਉਂਕਿ ਹਰ ਇੱਕ ਬੰਦਾ ਜਿਹੜਾ ਹੈ ਨਾ, ਜਿਹਦੇ ਜਦੋਂ ਲੀਡਰ ਕੁਆਲਿਟੀ ਦੀ ਗੱਲ ਕੀਤੀ ਜਾਂਦੀ ਹੈਗੀ ਆ, ਉਹਦੇ ਵਿੱਚ ਹਰ ਇੱਕ ਪਰਿਵਾਰ ਦੇ ਵਿੱਚ, ਹਰ ਇੱਕ ਪੰਥਕ ਆਰਗਨਾਈਜੇਸ਼ਨਸ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਦੋਂ ਯੰਗਸਟਰਸ ਦੇ ਵਿੱਚ ਜੋ ਇਹ ਚੀਜ਼ਾਂ ਜਾਂਦੀਆਂ ਹੈਗੀਆਂ, ਇਹ ਜਿਹੀਆਂ ਪਾਰਟੀਜ਼ ਜਿਹੜੀਆਂ ਹੈਗੀਆਂ, ਵੈਸੇ ਤਾਂ ਉਹ ਕਰ ਨਹੀਂ ਸਕਦੀਆਂ, ਮਗਰ ਜਿਹੜੇ ਪਾਰਟੀਜ਼ ਦੇ ਜਾਂ ਜਿਹੜੇ ਸੰਗਠਨ ਹੈ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਵੀ ਉਹ ਇਹ ਚੀਜ਼ਾਂ ਨੂੰ ਅੱਗੇ, ਵੀ ਜਿਹੜਾ ਬੰਦਾ ਧਾਰਮਿਕ ਬਿਰਤੀ ਦਾ ਜਾਂ ਧਾਰਮਿਕ ਅਸੂਲਾਂ ਦੇ ਉੱਤੇ ਪਹਿਰਾ ਦੇਣ ਵਾਲਾ, ਅੱਜ ਵੀ ਗੱਲ ਹੈ, ਹੁਣ ਮਹਾਰਾਜ ਰਣਜੀਤ ਸਿੰਘ ਦੀ ਗੱਲ ਵੀ ਕਰਦੇ ਹਾਂ, ਜਿੰਨੀ ਦੇਰ ਤੱਕ ਉਹ ਆਪਣੇ ਧਰਮ ਦੇ ਅਸੂਲਾਂ 'ਤੇ ਕਾਇਮ ਰਿਹਾ ਉਹਦਾ ਰਾਜ ਬੜਾ ਸਟਰੋਂਗ ਰਿਹਾ, ਤੇ ਜਦੋਂ ਉਹਦੇ ਤੋਂ ਸਲਿਪ ਆਊਟ ਕਰਨਾ ਉਹਨੂੰ ਸ਼ੁਰੂ ਕੀਤਾ ਤੇ ਉਹਦਾ ਰਾਜ ਦਾ ਜਿਹੜਾ ਤਾਣਾ ਬਾਣਾ ਜਿਹੜਾ ਉਲਝਣਾ ਸ਼ੁਰੂ ਹੋ ਗਿਆ, ਜਦੋਂ ਉਹ ਐਕਸਪੋਜ਼ ਹੋ ਗਿਆ ਇਹਨਾਂ ਚੀਜ਼ਾਂ ਦੇ ਵਿੱਚ ਹੀ। ਤੇ ਬਾਕੀ ਜਗ੍ਹਾ ਤੇ ਉੱਤੇ ਵੀ ਇਹੀ ਹੈ ਵੀ ਜਦੋਂ ਤੱਕ ਸਾਨੂੰ ਅੱਜ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਹਦੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਧਾਰਮਿਕ ਪੱਖ ਦੇ ਉੱਤੇ ਮਜ਼ਬੂਤ ਦਿਸਦੀਆਂ ਰਹੀਆਂ ਤੇ ਅਸੀਂ ਇਹਨਾਂ ਦੇ ਪਿੱਛੇ ਰਹੇ,
ਤੇ ਜਦੋਂ ਹੁਣ ਇਹ ਚੀਜ਼ਾਂ ਇੱਦਾਂ ਹੋ ਰਹੀਆਂ ਵੀ ਉਹਨਾਂ ਦੀਆਂ ਖੁਦਗਰਜ਼ੀਆਂ ਜਦੋਂ ਅੱਗੇ ਆ ਗਈਆਂ ਜਾਂ ਸ਼ੋਅ ਹੋ ਗਈਆਂ, ਐਕਸਪੋਜ਼ ਹੋ ਗਏ ਉਹ, ਤੇ ਫਿਰ ਸਾਡੇ ਲੋਕਾਂ ਨੂੰ ਤਾਂ ਮੂੰਹ ਫੇਰਨਾ ਬੰਦ ਕਰਤਾ। ਤੇ ਅੱਜ ਵੀ ਇਹ ਚੀਜ਼ਾਂ ਕਰਨ ਦੀ ਜ਼ਰੂਰਤ ਹੈ। ਮੈਂ ਇੱਕ ਚੀਜ਼ਾਂ ਐਡ ਕਰਨੀ ਚਾਹੁੰਦਾ ਕਿ ਅੱਜ ਵੀ ਜਿਹੜੀ ਲੀਡਰਸ਼ਿਪ ਜਿਹੜੀ ਹੈਗੀ ਆ ਪਬਲਿਕ ਦੇ, ਪਬਲਿਕ ਗਿਆਨ ਦੇ ਨਾਲ ਹੀ ਜਿਹੜੀ ਹੈਗੀ ਆ, ਜਿਹੜਾ ਐਕਸਪੀਰੀਅੰਸ ਗਿਆਨ ਹੈਗਾ, ਇੱਕ ਸਿਰਫ ਕਿਤਾਬੀ ਗਿਆਨ ਨਹੀਂ, ਅਨੁਭਵ ਦੇ ਨਾਲ ਜਿਹੜੀ ਹੈਗੀ ਆ, ਅੱਜ ਵੀ ਜਿਹੜੀ ਚੀਜ਼ਾਂ ਜਿਹੜੀਆਂ ਹੈਗੀਆਂ ਅੱਜ ਵੀ ਹੋ ਸਕਦਾ, ਪਹਿਲਾਂ ਵੀ ਹੋਇਆ ਆ, ਹੁਣ ਵੀ ਹੋ ਸਕਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰਮਤ ਗਿਆਨ ਨੂੰ ਦੀ ਕਸਵੱਟੀ ਨੂੰ ਮੁੱਖ ਰੱਖਦੇ ਹੋਏ ਜਿਹੜਾ ਬੰਦਾ ਜਿੰਨਾ ਪਹਿਰਾ ਦਿੰਦਾ ਉਹਨੂੰ ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਸਕਦਾ। ਅੱਜ ਵੀ ਉਹ ਚੀਜ਼ਾਂ ਦਾ ਕੁਛ ਨਹੀਂ ਹੋ ਸਕਦਾ। ਇਹ ਚੀਜ਼ਾਂ ਟਾਈਮ ਬਾਈ ਟਾਈਮ ਜਿਹੜੀਆਂ ਹੈਗੀਆਂ ਬਦਲਦੀਆਂ ਰਹਿੰਦੀਆਂ, ਲੀਡਰਸ਼ਿਪ ਵੀ ਆਰਗੇਨਾਈਜੇਸ਼ਨ ਵੀ ਇਹੀ ਤਿਆਰ ਕਰਨ ਦੀ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹ ਮਜ਼ਬੂਤ ਹੋਣ ਤੇ ਸਭ ਕੁਝ ਠੀਕ। ਥੈਂਕ ਯੂ ਵੀ ਆਰ ਰਨਿੰਗ ਆਊਟ ਆਫ ਟਾਈਮ। ਗਿਆਨੀ ਧਰਮ ਸਿੰਘ ਜੀ, ਤੁਸੀਂ ਆਪਣੇ ਵਿਚਾਰ ਬਰੀਫਲੀ, ਕਿਸ ਤਰ੍ਹਾਂ ਅਸੀਂ ਨਵੀਂ ਲੀਡਰਸ਼ਿਪ ਚੰਗੀ ਪੈਦਾ ਕਰ ਸਕਦੇ ਹਾਂ, ਕੀ ਕਰਨਾ ਚਾਹੀਦਾ? ਅਸਲ ਚ ਨਾ ਜੀ ਬੇਨਤੀ ਇਹ ਆ ਵੀ ਜੇ ਸਿੱਖ ਜਿਹੜੇ ਆ ਸਾਰੇ ਗੁਰੂ ਦੀ ਸਿੱਖੀ ਨੂੰ ਮੰਨਣ ਲੱਗ ਜਾਣ ਤੇ ਉਹਨਾਂ ਚੋਂ ਹੀ ਲੀਡਰ ਬਣਨੇ ਆ। ਲੀਡਰ ਪੈਦਾ ਨਹੀਂ ਕੀਤੇ ਜਾਂਦੇ, ਲੀਡਰ ਤੇ ਅਸਲ ਚ ਆਪ ਹੀ ਬੰਦਾ ਬਣਦਾ ਆ ਆਪਣੀ ਲਿਆਕਤ ਦੇ ਨਾਲ। ਤੇ ਜਿਹੜਾ ਹੁਣ ਚੱਲ ਰਿਹਾ, ਜੇ ਜੇ ਅੰਦਰ ਸਿੱਖੀ ਨਹੀਂ ਹੋਊਗੀ, ਲੀਡਰ ਤੇ ਕਿਸੇ ਨੇ ਨਾ ਕਿਸੇ ਨੇ ਬਣਨਾ ਹੀ ਆ। ਤੇ ਉਹ ਉਹ ਜਿੰਨਾ ਚਲਾਕ, ਜਿੰਨਾ ਸ਼ੈਤਾਨ, ਜਿੰਨਾ ਮਤਲਬ ਪ੍ਰਸਤ ਹੋਊਗਾ ਉਹ ਲੀਡਰ ਅੱਜ ਤੱਕ ਦਾ, ਤੇ ਇਹੋ ਹੀ ਚੱਲ ਰਿਹਾ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਿਸੇ ਨੇ ਲੀਡਰ ਨਹੀਂ ਸੀ ਬਣਾਇਆ, ਤੇ ਨਾ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ, ਠੀਕ ਆ ਥਾਪੜਾ ਦਸਮ ਪਾਤਸ਼ਾਹ ਜੀ ਨੇ ਦਿੱਤਾ ਸੀ, ਤੇ ਪਰ ਆਪਣੀ ਲਿਆਕਤ ਕਰਕੇ। ਤਾਂ ਕਰਕੇ ਜੇ ਸਮੁੱਚੀ ਕੌਮ ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਵੀ ਸਿੱਖੀ ਨਾਲ ਜੁੜੇ, ਬਾਣੀ ਨਾਲ ਜੁੜੇ, ਕਰੈਕਟਰ ਚੰਗਾ ਹੋਵੇ ਤੇ ਉਹਦੇ ਵਿੱਚੋਂ ਲੀਡਰ ਜਿਹੜੇ ਪੈਦਾ ਹੋਣਗੇ। ਦੇਖੋ ਦੇਖੋ ਮਿਹਰਬਾਨ ਸਿੰਘ ਜੀ, ਤੁਸੀਂ ਇਹਦੇ ਵਿੱਚ ਕੋਈ ਐਡ ਕਰਨੀ ਹੋਵੇ ਜੀ, ਸੋ 1 ਮਿੰਟ ਪਲੀਜ਼, ਵੀ ਡੋਨਟ ਹੈਵ ਟੂ ਮਚ ਟਾਈਮ ਟੂ ਟਾਕ, 1 ਮਿੰਟ ਲਈ। ਹਾਂਜੀ, ਕੱਲ ਵੀ ਲੀਡਰਸ਼ਿਪ ਕੱਲ ਜਿਹੜਾ ਉਹ ਆਪਣਾ ਗਲੋਬਲ ਸੈਮੀਨਾਰ ਵੈਬੀਨਾਰ ਹੈ, ਉਹਦੇ ਵਿੱਚ ਵੀ ਇਹੀ ਐਸਪੈਕਟ ਜਿਹੜਾ ਡਿਸਕਸ ਹੋ ਰਿਹਾ ਸੀਗਾ ਜੀ ਕਿ ਕਿਸ ਤਰ੍ਹਾਂ ਜਿਹੜੀ ਮੈਨੇਜਮੈਂਟ ਜਿਹੜੀ ਹੈਗੀ ਹੈ ਸਾਨੂੰ ਕੀ ਲਰਨ ਕਰਨਾ ਚਾਹੀਦਾ ਇਹਦੇ ਵਿੱਚ ਗੁਰਦੁਆਰਾ ਮੈਨੇਜਮੈਂਟ ਵਿੱਚ। ਤੇ ਮੈਂ ਵੈਸੇ ਨਿੱਜੀ ਤੌਰ ਦੇ ਉੱਤੇ ਤੇ ਇੱਕ ਜਿਹੜੇ ਮੇਰੇ ਜ਼ਰੂਰ ਆਉਂਦਾ ਮਨ ਦੇ ਵਿੱਚ ਕਿ ਸਾਡੇ ਕੋਲ ਜਿਹੜੇ ਮਿਨੀਮਮ ਸਟੈਂਡਰਡਸ ਜਿਹੜੇ ਨੇ ਡੈਮੋਕ੍ਰੇਸੀ ਦੇ ਵਿੱਚ ਵੀ, ਸਾਡੇ ਕੋਲ ਹਮੇਸ਼ਾ ਹਰ ਇੱਕ ਚੀਜ਼ ਦੀ ਕੁਆਲੀਫਿਕੇਸ਼ਨ ਹੁੰਦੀ ਹੈ। ਅਸੀਂ ਜਦੋਂ ਵੀ ਕੋਈ ਈਵਨ ਡੈਮੋਕ੍ਰੇਸੀ ਵੀ ਜੇ ਯੂਜ਼ ਕਰ ਰਹੇ ਹਾਂ, ਜਿਨ ਸਿਲੈਕਸ਼ਨ ਜੇ ਸਾਡੀ ਨਹੀਂ ਵੀ ਹੈਗੀ, ਇਲੈਕਸ਼ਨ ਹੈਗੀ ਹੈ, ਤੇ ਸਾਡੇ ਜਿਹੜੇ ਮਿਨੀਮਮ ਜਿਹੜੀ ਕੁਆਲੀਫਿਕੇਸ਼ਨਸ ਨੇ ਉਹ ਤੇ ਜਿਹੜੀਆਂ ਸਟੈਂਡ ਕਰਨੀਆਂ ਚਾਹੀਦੀਆਂ ਨੇ। ਹੁਣ ਆਈ ਡੋਂਟ ਨੋ ਕਿ ਜਿਹੜੀਆਂ ਗੁਰਦੁਆਰਾ ਇਲੈਕਸ਼ਨਸ ਦੇ ਵਿੱਚ ਜਿਹੜੇ ਆ ਉਹ ਮਿਨੀਮਮ ਜਿਹੜੇ ਕਿਉਂ ਨਹੀਂ ਫਾਲੋ ਹੁੰਦੇ, ਜਾਂ ਉਹਨਾਂ ਨੇ ਲਿਖੇ ਹੋਏ ਜਾਂ ਨਹੀਂ ਲਿਖੇ ਹੋਏ, ਕਿਉਂਕਿ ਹੁਣ ਦੇਖੋ ਆਈ ਐਮ ਪ੍ਰੈਟੀ ਸ਼ਿਓਰ ਕਿ ਜਿਸ ਇਨਸਾਨ ਨੂੰ ਨਿਤਨੇਮ ਜਵਾਨੀ ਯਾਦ ਹੈ ਅੱਛੀ ਤਰ੍ਹਾਂ, ਉਹ ਜਿਹੜਾ ਉਹਦੇ ਤੋਂ ਪਤਾ ਲੱਗ ਜਾਂਦਾ ਹੈ ਕਿ ਉਹ ਕਿੰਨਾ ਕੁ ਜਿਹੜਾ ਧਰਮ ਨਾਲ ਜੁੜਿਆ ਹੋਇਆ। ਤੇ ਪ੍ਰੈਜੈਂਟਲੀ ਉਹ ਸੀ ਕਿ ਲੋਕਾਂ ਨੂੰ ਜਪਜੀ ਸਾਹਿਬ ਵੀ ਨਹੀਂ ਆਉਂਦਾ, ਤੇ ਪਹਿਲੀਆਂ 5 ਪੌੜੀਆਂ ਜਾਂ 2 ਪੌੜੀਆਂ ਨਹੀਂ ਆਉਂਦੀਆਂ, ਤੇ ਉਹ ਜਿਹੜੇ ਨੇ ਸਿੱਖ ਕੌਮ ਦੇ ਪ੍ਰਧਾਨ। ਇਹਦਾ ਮਤਲਬ ਸਾਡੇ ਜਾਣੀ ਜਿਹੜਾ ਸਿਸਟਮ ਸਾਡਾ ਹੈਗਾ ਐਜੂਕੇਸ਼ਨ ਦਾ, ਜਿਹੜਾ ਗੁਰਮਤ ਐਜੂਕੇਸ਼ਨ ਦਾ, ਉਹ ਹੀ ਡਿਫੈਕਟਿਵ ਹੈ। ਜਿੰਨਾ ਚਿਰ ਉਹ ਨੀ ਇੰਪਰੂਵ ਕੀਤਾ ਜਾ ਸਕਦਾ, ਉਹਨਾਂ ਚਿਰ ਜਿਹੜੇ ਬੰਦੇ ਦੇ ਵਿਚਾਰ ਵੀ ਨੀ ਬਦਲਣੇ, ਕਿਉਂਕਿ ਫਿਰ ਤਾਂ ਗੂਠੇ ਲਾਉਣ ਵਾਲੇ ਰਹਿ ਜਾਣੇ ਸਾਡੇ ਬੰਦੇ, ਜਾਂ ਦੁਨਿਆਵੀ ਮਟੀਰੀਅਲਿਜ਼ਮ ਫਸੇ ਹੋਏ। ਕਿਉਂਕਿ ਮੇਰਾ ਕਹਿਣ ਦਾ ਇੱਕ ਸੈਕਿੰਡ ਮੈਂ ਲੈਣਾ ਚਾਹੁੰਦਾ ਜੀ, ਕਿਉਂਕਿ ਇਲੈਕਸ਼ਨਸ ਨੂੰ ਅਸੀਂ ਅਜੇ ਜਿਹੜੀਆਂ ਹੈਗੀਆਂ ਇਹਨੂੰ ਅਸੀਂ ਅਵਾਇਡ ਨਹੀਂ ਕਰ ਸਕਦੇ, ਵੀ ਹੈਵ ਟੂ ਲਿਵ ਵਿਦ ਦੋਸ। ਤੇ ਜਦੋਂ ਜੇ ਅਸੀਂ ਹੈਗੀਆਂ ਨੀ, ਤੇ ਫਿਰ ਸਾਡੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਜ਼ਰੂਰ ਮੇਨਟੇਨ ਰਹਿਣੀ ਚਾਹੀਦੀ ਹੈ। ਕੁਆਲੀਫਿਕੇਸ਼ਨ ਬਣਾਉਣ ਲਈ ਵੀ ਪ੍ਰਬੰਧ ਚਾਹੀਦਾ ਨਾ ਜੀ, ਜਿਹੜੀ ਕੁਆਲੀਫਿਕੇਸ਼ਨ ਵੀ ਐਵੇਂ ਨਹੀਂ ਹੋ ਜਾਣੀ ਜੇ ਉਹਨਾਂ, ਜਿਵੇਂ ਹੁਣ ਖਾਲਸਾ ਸਕੂਲ ਆਉਂਦੇ ਆ, ਪਹਿਲਾ ਟੀਚਰ ਜਦੋਂ ਦਾ ਪੈਸੇ ਹੋਣੇ ਆ, ਪਹਿਲਾ ਜਿਹੜਾ ਧਾਰਮਿਕ ਦਾ ਟੀਚਰ ਉਹਨੂੰ ਫਾਇਰ ਕਰ ਦਿੰਦੇ ਆ, ਜਦੋਂ ਕਿ ਉਹ ਸਭ ਤੋਂ ਪਹਿਲਾਂ ਉਹ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਆ, ਉਹਨੂੰ ਜ਼ਰੂਰੀ ਸਮਝਿਆ ਹੀ ਨਹੀਂ ਜਾਂਦਾ ਵੀ ਉਸਨੂੰ ਰੱਖਿਆ ਜਾਵੇ। ਜਾਗਰਤ ਨਾ ਹੋਣਗੇ, ਉਹ ਪੂਰੀ ਤਰ੍ਹਾਂ ਸੁਚੇਤ ਨਹੀਂ ਹੋਣਗੇ, ਤੇ ਡੈਮੋਕ੍ਰੇਸੀ ਕਦੀ ਚੱਲ ਨਹੀਂ ਸਕਦੀ। ਪ੍ਰੋਬਲਮ ਇਹ ਹੈ ਸਾਡੇ ਜਿਹੜੇ ਲੋਕ ਨੇ ਜਿਹਨਾਂ ਨੇ ਇਲੈਕਟ ਕਰਨਾ, ਉਹ
खुद ही पूरी तरह अपने तैयार नहीं है वो अपनी जिम्मेदारी नहीं समझते वो अपना लालच दे के उन्होंने लोग उन्होंने वोट डाल देते हैं इस वास्ते फेल ही रहेगा सिस्टम जब तक कि जनता जाग जाती है यू लाइक टू ऐड समथिंग बिफोर वी टर्मिनेट द प्रोग्राम जी वाहेगुरु जी का खालसा वाहेगुरु जी फतेह भाई फतेह गुरबाणी का फरमान है सतगुरु मेरा नित नवा सदा सदा दातार गुरु की कृपा तो सदा तो ही मतलब आ रही है हरेक बंदे के उपर कृपा जा सकती है लेकिन गुरु का भी फैसला यह है ना कि जबलग खालसा रहे न्यारा तबलग तेज दियो मैं सारा कि जब तक मेरा खालसा वखरा तेज तो मेरा तेज सारा है तो ये दो जो पंक्तियां हैं बड़ी कीमती हैं महाराजा रणजीत सिंह का राज इन्हीं दो पंक्तियों के ऊपर टिका जबलग खालसा रहे न्यारा तबलग तेज दियो मैं सारा उन्होंने पूरा तेज दे रखा गुरु साहब ने जब गए विपरन की रेत मैं ना करो उनकी प्रतीत तो खत्म कहानी तो 10 साल के अंदर में सारा खराब होगा आज भी अगर कोई सिख पूर्ण रूप प्रैक्टिकल गुरु जी की गल मनेगा तो मैं 100% गल विश्वास कह सकता लीडर बन सकता और बनने के गुरु की कृपा हमेशा रहती है जो सिख बन कर रहे थैंक यू जी ब्यूटीफुल दैट्स अ गुड समरी थैंक यू फॉर योर कंट्रीब्यूशन सारे का बहुत बहुत धन्यवाद फॉर टेकिंग पार्ट एंड कमिंग अप विद योर व्यूज इट्स वेरी वेरी एनलाइटनिंग दिस इज अवर लास्ट सेशन इन दिस सीरीज नेक्स्ट टाइम वी विल डिस्कस लाइफ एंड लेसन्स ऑफ गुरु अमरदास साहब क्योंकि इस महीने के उन्होंने प्रकाश दिहाड़ा एंड दैन गो फरदर इन टू जून वी विल टॉक अबाउट गुरु अर्जन देव जी एंड द 1984 एपिसोड फॉलोइंग दैट approximately that's the line of thinking I have koi tade khayal ho rahe honde please sanje karne mere naal again sare da bahut bahut dhanwad for the audience as well as the participants again views expressed are individual in this not the official policy of voice of mananta and any suggestions constructive suggestions are always welcome so again sare da dhanwad bolna chukka di maafi vaheguru ji ka khalsa vaheguru ji ki fateh vaheguru Hey.